जस्टिव देख रहे हो तुसीं, मैं केपी सिंह तुहाड़ा स्वागत करदा। देश दे विच सिक्ख्या नीति किहो जी होनी चाहिए है, इस ते बहुत बार बहस हो चुकी है, पर यह बहस है जिहड़ी स्टूडियो तो बाहर है जिहड़ी वह किस रूप में लिती जाती है कि सवाल बड़ा महत्वपूर्ण हैगा। हुण एक खरड़ा आया हैगा कौमी सिक्ख्या नीति का, यह खरड़ा पुलाड विज्ञानी ते इसरो दे साबका मुखी के कस्तूरी रंगन की अगवाई में बनी कमेटी ने तैयार किया हैगा। यह खरड़ा वैबसाइट पर उपलब्ध हैगा, मौजूद हैगा, उत्थे ते तुहाडे सुझाव मंगे गए हैगे। 5 साल दे विच इह खरड़ा तैयार होया ते सुझाव देण दे लई दिन बड़े घट रखे गए हैगे। जिहड़े सुझाव उत्थे आए है कि है वो थोड़े जे ना पक्षी रवैया भी उन्हों का सुझावों का हैगा। सारे ने 484 पन्ने पढ़े कि नहीं पढ़े मैं इस सवाल का नहीं पता हैगा, पर जिहड़े सिक्ख्या नूं समझदे हैगे आ उन्होंने अपने सुझाव जरूर दिते हैगे आ। पर इन्हां सुझावों के नाल कि नवी सिक्ख्या नीति विच कुछ नवा आएगा कि खरड़ा जिहड़ा वो रख्या गया हैगा उहदे विच राजनीति की समैलता नहीं आ रही हैगी। बहुत सारे सवाल इहो जिहे हैगे आ जिहड़े सवाल अज पैनल तो पुछने लाजमी हैगे आ। नवी सिक्ख्या नीति विच नवा की है? इन्फॉर्मेशन की हैगी है? इन्फॉर्मेशन तुसी नाल नाल टीवी स्क्रीन पर देख सकते हो, पर सवाल एक पूछांगे। वड्डा सवाल यह पूछा जाएगा इस डिबेट के, कौमी सिक्ख्या नीति का खरड़ा देश के सिक्ख्या ढांचे की कौन सी मुश्किल का हल कढ़ेगा, इस सवाल पर असी चर्चा करांगे। पैनल साडा मौजूद हैगा, उन्हां तुहाडा तारुफ करा रहे हैं तलोचन सिंह जी, सीनियर पत्रकार ने। यह सिक्ख्या के ढांचे को कवर करते हैं क्या, सिक्ख्या तंत्र को कवर करते हैं, किस तरीके सिक्ख्या तंत्र काम करता है क्या? तलोचन सिंह जी ने इस करके इतने सदा दिता। तलोचन सिंह जी, तुहाडा बहुत स्वागत है। डॉक्टर पहला गर्ग साबका रजिस्ट्रार ने वाफी यूनिवर्सिटी ऑफ हेल्थ साइंसिस से, यह देश के सिक्ख्या ढांचे को तो समझते हैं कि मेडिकल सिक्ख्या भी चंगी तरह समझते हैं, तो डॉक्टर गर्ग खरा यह भी पता है कि पेंडू तो शहरी सिक्ख्या ढांचे में फर्क की है, इस करके उन्होंने सद्या। डॉक्टर गर्ग साहब थोड़ा बहुत स्वागत है। डॉक्टर अरविंद प्रोफेसर ने फिजिकल साइंसिस से आईसर मोहाली तो ने, ये क्वांटम थ्योरी इन्हों रिसर्च हिस्सा हैगा, IIT वर्गे अदारों के इन्होंने काम किया है, बहुत लंबा तजर्बा है इन्हों का। तो इन्होंने समझने की कोशिश करेंगे कि जिहड़ा ये सिक्ख्या नीति जो गुत्थम गुत्थी सियासत होंगी है कि उस सियासत के विचाले सिक्ख्या के लिए कुछ निकलता है कि निकलता है। डॉक्टर अरविंद थोड़ा बहुत स्वागत है। डॉक्टर कुलदीप पुरी साहब ये प्रोफेसर ने एजुकेशन यूनिवर्सिटी स्कूल ऑफ ओपन लर्निंग पंजाब यूनिवर्सिटी चंडीगढ़ तो, तो पुरी साहब का भी लंबा तजर्बा है। पुरी साहब के आर्टिकल अक्सर असं अखबारों में पढ़ते हैं, पुरी साहब इस मुद्दे पर बड़ा बोलते भी है, मुख रो के बोलते हैं। तो पुरी साहब तो समझने की कोशिश करा कि सिक्ख्या नीति में कुछ नवं निकलेगा जो सिर्फ सुझाव देने तक सीमित रह जाएगा सारा सब सारा कुछ। पुरी साहब थोड़ा बहुत स्वागत है। सब तो पहला सवाल पुरी साहब तुम्हें करना चाहूँगा, पुरी साहब जिस तरीके सिक्ख्या नीति जिन्ना का असं समझे है, बाकी तुम विस्तार से दस सकते हैं, जेडे उच्च सिक्ख्या के लिए सब कुछ किया जा रहा है, 40,000 कॉलेज तो 800 यूनिवर्सिटी उन्होंने घटा के 12,300 तक रह जाएगा, एनरोलमेंट वधानी हैगी है, एनरोलमेंट है जी घटती पई हैगी है, बहुत यहोजे कॉलेज यूनिवर्सिटी बंद कर दिए जाएंगे। 12,300 का मतलब है जिन्ने पंजाब के पिंड है उन्ने अदारे रह जाएंगे, इनका मतलब है कि है पूरी साहब? नवी सिक्ख्या नीति में जो हायर एजुकेशन कस्तूरी रंगन कमेटी ने उदे बारे जो गल्लां कहियां ने, पहली गल तो उन्हें यह कही है कि जिहड़े हुण इंस्टीट्यूशनस ने इन्हां दा मियार और इन्हां तों जो तवक्को जिस तरह के नतीजों की कीती जा सकती सी, जिस तरह की गुणवत्ता या क्वालिटी की कीती जा सकती सी, वह नहीं होया। तो असी क्योंकि देश नूं जिवें उन्हां दा कहना है कि असी अगले 20 तो 30 साल तक अपने देश नूं उहदे लई तैयार करना है, तो इस करके पूरे का पूरा ढांचा बदल देना चाहते हैं। जिवें कस्तूरी रंगन कमेटी का एक कस्तूरी रंगन उन्हों का अपना एक स्टेटमेंट है, उन्होंने कहा है कि असी जी जो चल रहा सी असी उन्हूं फाइन ट्यून नहीं करना चाहते सी, असी इनू बदल देना चाहते, नवा कुछ करना चाहते सी, लेकिन जीरो तो शुरू करना चाहते हैं। कुछ इस तरह का उलझन तो सामने आ गई हूँ, जिमें कि वो ये कहते हैं कि असी अगले 10 साल हुण तो ही अगले साल तो ही शुरू कर देंगे। एक तो असी जिन्ने इंस्टीट्यूशनस ने ये सिर्फ 3 तरह के हो जाएंगे, बाकी सारी तरह इंस्टीट्यूशनस का कोई नाम नहीं होएगा। एक रिसर्च यूनिवर्सिटियाँ होनगियाँ, एक टीचिंग यूनिवर्सिटीज़ होनगियाँ, तो तीजे टाइप 3 दे जिहड़े ने वो कॉलेजेस होणगे और सारे ही अटोनमस कॉलेजेस होणगे, सिंगल विंडो सिस्टम के तहत समझ जाए। मसला पैदा होने सिर्फ
ਇਹਦਾ ਮਤਲਬ ਇਹ ਨਹੀਂ, ਜਿੱਥੋਂ ਉਹ ਇਹ ਚਾਹੁੰਦੇ ਨੇ ਕਿ ਜਿੱਥੋਂ ਵੈਲ ਰਾਊਂਡਡ ਪਰਸਨੈਲਿਟੀ ਜਿਹੜੀ ਹੈ ਉਹ ਡਿਵੈਲਪ ਹੋਵੇ, ਅਤੇ ਇਹਦੇ ਵਿੱਚ ਕੋਈ ਗਲਤ ਗੱਲ ਨਹੀਂ ਹੈ। ਠੀਕ ਹੈ, ਉਹਨਾਂ ਦਾ ਮਕਸਦ ਇਹ ਹੈਗਾ ਕਿ ਜਦੋਂ ਮਲਟੀ ਡਿਸਿਪਲਨਰੀ ਐਜੂਕੇਸ਼ਨ ਦੀ ਗੱਲ ਕਰਦੇ ਨੇ, ਉਹ ਇਹ ਕਹਿੰਦੇ ਨੇ ਕਿ ਜਿਹੜਾ ਸਾਇੰਸ ਹੈ, ਸਾਇੰਸ ਦਾ ਵਿਦਿਆਰਥੀ ਸੋਸ਼ਲ ਸਾਇੰਸਿਸ ਦੇ ਜਿਹੜੇ ਮਸਲੇ ਨੇ ਉਹਨਾਂ ਤੋਂ ਬਿਲਕੁਲ ਕੋਰਾ ਨਾ ਹੋਵੇ। ਜਿਹੜਾ ਸੋਸ਼ਲ ਸਾਇੰਸਿਸ ਦਾ ਵਿਦਿਆਰਥੀ ਹੈ ਉਹ ਸਾਇੰਸ ਜਾਂ ਹੋਰ ਜਿਹੜੇ ਇਸ ਤਰ੍ਹਾਂ ਦੇ ਸ਼ੋਭੇ ਨੇ ਉਹਨਾਂ ਤੋਂ ਬਿਲਕੁਲ ਕੋਰਾ ਨਾ ਹੋਵੇ, ਉਹਦਾ ਮਤਲਬ ਤਾਂ ਉਹ ਵੈਲਰਾਊਂਡਡ ਪਰਸਨੈਲਿਟੀ। ਫਿਰ ਸਵਾਲ ਸਾਡੇ 'ਤੇ ਵੀ ਆਉਂਦਾ ਹੈਗਾ, ਮੈਂ ਲੱਗਦਾ ਅਸੀਂ ਜਿਹੜੀ ਸਿੱਖਿਆ ਹਾਸਲ ਕੀਤੀ ਹੈ ਫਿਰ ਅਸੀਂ ਵੈਲਰਾਊਂਡਡ ਤਾਂ ਨਹੀਂ ਹੈਗੇ। ਦੇਖੋ ਗੱਲ ਇਹ ਹੈ ਕਿ ਗੱਲ ਵੈਲਰਾਊਂਡਡ ਵੱਲ ਲਿਆਈਏ ਬਾਅਦ 'ਚ, ਪਹਿਲੀ ਗੱਲ ਇਹ ਹੈ ਕਿ ਇਹ ਨੀਤੀ ਹਵਾ 'ਚ ਹੈ। ਹਵਾ 'ਚ ਹੈ, ਹਾਂਜੀ, 25 ਸਾਲ ਬਾਅਦ ਸਿੱਖਿਆ ਨੀਤੀ ਆਈ ਹੈ, ਔਰ ਜਿਹੜੇ ਸਿੱਖਿਆ ਦੇ ਮਸਲੇ ਦੇ ਸਰੋਕਾਰ ਨੇ ਉਹਨਾਂ ਦੀ ਬਜਾਏ ਇਹ ਹਵਾ 'ਚ ਗੱਲਾਂ ਕਰ ਰਹੀ ਹੈ। ਲਿਬਰਲ ਆਰਟ ਐਜੂਕੇਸ਼ਨ ਉਹ ਅਮਰੀਕਾ ਤੋਂ ਅੱਖਰ ਲੈਂਦਾ ਹੈ, ਹਾਂਜੀ, ਸਾਰੇ ਮੈਡੀਕਲ ਕਾਲਜ ਨਹੀਂ ਹੋਣਗੇ, ਉਹ ਯੂਨੀਵਰਸਿਟੀਆਂ ਦੇ ਅੰਦਰ ਹੋਣਗੇ। ਮੈਡੀਕਲ ਸਿੱਖਿਆ ਯੂਨੀਵਰਸਿਟੀਆਂ ਦੇ ਅੰਦਰ ਕਿੱਥੋਂ ਬਣਾਵਾਂਗੇ ਅਸੀਂ? ਪਹਿਲਾਂ ਜਿਹੜੇ ਮੈਡੀਕਲ ਕਾਲਜਾਂ ਦੇ ਵਿੱਚ ਇੱਕ ਦੋ ਸੋਸ਼ਲ ਸਾਇੰਸਿਸ ਦੇ ਕੋਰਸ ਪੜ੍ਹਾਉਣੇ ਤਾਂ ਹੋਰ ਗੱਲ ਆ, ਪਰ ਮੈਡੀਕਲ ਕਾਲਜ ਨਹੀਂ ਹੋਣਗੇ, ਯੂਨੀਵਰਸਿਟੀਆਂ ਦੇ ਅੰਦਰ ਉਹ ਕਾਲਜ ਹੋਣਗੇ। ਚਾਰ ਚਾਰ ਪੰਜ ਪੰਜ ਹਜ਼ਾਰ ਤੋਂ ਘੱਟ ਇਨਰੋਲਮੈਂਟ ਨਹੀਂ ਹੋਏਗੀ ਇੱਕ ਸੰਸਥਾ 'ਚ। ਇਹਦੇ ਪਿੱਛੇ ਮੈਨੂੰ ਹਿਡਨ ਏਜੰਡਾ ਦਿਸਦਾ ਹੈ ਨਿੱਜੀਕਰਨ ਦਾ। ਮੈਂ ਬੜੇ ਧਿਆਨ ਨਾਲ ਸੋਚਿਆ ਵੀ ਜਿਸ ਤਰ੍ਹਾਂ ਦੀਆਂ ਸੰਸਥਾਵਾਂ ਦੀ ਇਹ ਗੱਲ ਕਰ ਰਹੇ ਆ ਉਹ ਸੰਸਥਾਵਾਂ ਕਿਹੜੀਆਂ ਨੇ? ਯਾਨੀ ਕਿ ਫਿਰ ਕਾਰਪੋਰੇਟ ਘਰਾਣੇ ਨੂੰ, ਕਾਰਪੋਰੇਟ ਘਰਾਣੇ ਯੂਨੀਵਰਸਿਟੀਆਂ ਖੋਲਣਗੇ, ਤੇ ਇਧਰ ਨੂੰ ਇਹ ਸੰਕੇਤ ਆ, ਔਰ ਉਹ ਸਿੱਧਾ ਸਿੱਧਾ ਨਹੀਂ ਕਿਹਾ ਗਿਆ, ਉਹ ਇਹਦਾ ਹਿਡਨ ਏਜੰਡਾ। ਇਸੇ ਤਰ੍ਹਾਂ ਹੀ ਨਹੀਂ, ਇਸ ਹਿਡਨ ਏਜੰਡੇ ਪਿੱਛੇ ਕੋਈ ਪੋਲਿਟਿਕਸ ਹੈ? ਇਹਦੇ ਹਿਡਨ ਏਜੰਡੇ ਪਿੱਛੇ ਪੋਲਿਟਿਕਸ ਇਹ ਸਾਫ਼ ਦਿਸ ਰਹੀ ਹੈ ਵੀ ਤੁਸੀਂ ਦੇਖਿਆ ਕਿ ਪਿਛਲੇ 15-20 ਸਾਲਾਂ 'ਚ ਕਿਸ ਤਰ੍ਹਾਂ ਦੇ ਨਿੱਜੀ ਅਦਾਰੇ ਵਿੱਦਿਆ ਦੇ ਖੇਤਰ 'ਚ ਸਾਹਮਣੇ ਆਏ ਆ, ਉਹ ਆਪਣੇ ਸਭ ਦੇ ਸਾਹਮਣੇ ਆ। ਉਹ ਵਿੱਦਿਆ ਨਾਲੋਂ ਇੱਕ ਦੁਕਾਨਦਾਰੀਆਂ ਨੇ, ਔਰ ਉਹਨੂੰ ਇੱਕ ਕਿਸਮ ਦੀ ਲੈਜੀਟੀਮਾਈਜ਼ ਕਰਨ ਲਈ, ਉਹਨੂੰ ਇੱਕ ਕਿਸਮ ਦਾ ਇਹੋ ਜਿਹਾ ਨੀਤੀ ਇਹੋ ਜਿਹੀ ਬਣਾਈ ਜਾਏ ਜਿਹ 'ਚੋਂ ਫਿੱਟ ਹੋ ਸਕਣ, ਇਹਦਾ ਹਿਡਨ ਏਜੰਡਾ ਨੀਤੀ ਦਾ ਮੈਨੂੰ ਦੱਸਦਾ। ਦੁਕਾਨਦਾਰੀ ਨੂੰ ਪ੍ਰਮੋਟ ਕਰਨ ਦੀ ਕੋਸ਼ਿਸ਼, ਔਰ ਕਹਿਣ ਉਹਨੂੰ ਇੰਨਾ ਮੱਖਣ ਲਗਾਤਾ ਜਾਵੇ ਵੀ ਉਹ ਲੱਗੇ ਨਾ ਦੁਕਾਨਦਾਰੀ, ਸ਼ੂਗਰ ਕੋਟ ਉਹਨੂੰ ਕਰਨ ਵਾਸਤੇ ਉਹਨਾਂ ਨੇ ਇਹ ਨੀਤੀ ਦਾ ਇੱਕ ਹਿੱਸਾ। ਬਹੁਤ ਅਹਿਮ ਸਵਾਲ, ਇਹਦੇ ਨਾਲ ਹੀ ਇੱਕ ਦੂਜੀ ਗੱਲ ਜੁੜੀ ਹੈ ਜੀ ਕਿ ਤੀਸਰੀ ਜਮਾਤ ਤੋਂ ਹੀ ਬੱਚੇ ਸਕੂਲਾਂ 'ਚ ਜਾਣ, ਅੱਗੇ ਤਿੰਨ ਸਾਲ ਦੀ ਉਮਰ ਤੋਂ ਉਹ ਕਿਹੜੇ ਨੇ ਬੱਚੇ, ਕਿਹੜੇ ਸਕੂਲ ਨੇ ਜਿਹੜੇ 3 ਸਾਲ ਦੇ ਬੱਚਿਆਂ ਨੂੰ ਲੈਂਦੇ ਆ? ਜਿਹੜੇ ਤੁਹਾਡੇ ਅੱਜ ਕੱਲ੍ਹ ਅੰਗਰੇਜ਼ੀ ਕਾਨਵੈਂਟ ਸਕੂਲ ਨੇ, LKG UKG, ਉਹ ਪ੍ਰਣਾਲੀ ਉਹ ਚਾਹੁੰਦੇ ਆ ਵੀ ਸਾਰੇ ਦੇਸ਼ 'ਚ ਲਾਗੂ ਹੋ ਜਾਵੇ। ਜਦੋਂ ਕਿ ਸਾਮ ਗੱਲ ਹੈ ਕਿ ਆਂਗਨਵਾੜੀਆਂ 'ਚ ਬੱਚਿਆਂ ਨੂੰ ਖੇਡਣਾ ਮਿਲਣਾ ਚਾਹੀਦਾ 5 ਸਾਲ ਤੱਕ, ਅਤੇ 5 ਸਾਲ ਤੋਂ ਸਕੂਲਿੰਗ ਸ਼ੁਰੂ, ਯਾਨੀ ਕਿ ਬਚਪਨ ਵੀ ਅਸੀਂ ਖੋ ਰਹੇ ਹਾਂ, ਬਿਲਕੁਲ ਉਹਨਾਂ ਨੂੰ ਪੜ੍ਹਾਈ 3 ਸਾਲ ਤੋਂ ਕਰਾਈ ਜਾ। ਤਲੋਜ ਸਿੰਘ ਜੀ, ਇੱਕ ਪੱਤਰਕਾਰ ਕਿਸ ਨਜ਼ਰੀਏ ਨਾਲ ਇਸ ਖਰੜੇ ਨੂੰ ਪੜ੍ਹਦਾ ਹੈਗਾ, ਇਸ ਖਰੜੇ ਨੂੰ ਦੇਖਦਾ ਹੈਗਾ? ਇਹ ਕਹਿ ਰਿਹਾ ਕਿ ਹਵਾ 'ਚ ਹੈਗਾ, ਨਿੱਜੀਕਰਨ ਨੂੰ ਉਤਸ਼ਾਹਿਤ ਕਰਨ ਦੀ ਕੋਸ਼ਿਸ਼ਾਂ ਜਿਹੜੀਆਂ ਉਹ ਹੋਰ ਅੱਗੇ ਪਾਈਆਂ ਜਾ ਰਹੀਆਂ ਹੈ। KP ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਮੁਬਾਰਕਬਾਦ ਦੇਣਾ ਵੀ ਇਹ ਬੜਾ ਗੰਭੀਰ ਮੁੱਦਾ ਹੈ ਔਰ ਨੇਸ਼ਨ ਦੇ ਭਵਿੱਖ ਨਾਲ ਜੁੜਿਆ, ਅਤੇ ਤੁਸੀਂ ਜਿਹੜੀ ਡਿਬੇਟ 'ਚ ਪੈਨਲਿਸਟ ਬੁਲਾਏ ਨੇ, ਡਾਕਟਰ ਗਰਗ, ਡਾਕਟਰ ਅਰਵਿੰਦ, ਡਾਕਟਰ ਪੁਰੀ ਜੀ, ਮੈਨੂੰ ਲੱਗਦਾ ਵੀ ਇਹਨਾਂ ਦੀ ਗੱਲਬਾਤ ਸੁਣ ਕੇ ਜਿਹੜਾ ਵੀ ਇਹਨੂੰ ਦੇਖੇਗਾ ਘੱਟੋ ਘੱਟ ਉਹਨੂੰ ਸਮਝ ਆਏਗੀ ਵੀ ਸਿੱਖਿਆ ਨੀਤੀ ਕੀ ਹੈ। ਪਹਿਲੀ ਗੱਲ ਤਾਂ ਮੈਂ ਮੁਬਾਰਕਬਾਦ ਦਊਂਗਾ ਭਾਰਤ ਸਰਕਾਰ ਨੂੰ, ਉਹ ਕਿਉਂ ਦਊਂਗਾ, ਜਿਵੇਂ ਗੱਲ ਆਈ ਵੀ 86 'ਚ ਪਹਿਲੋਂ ਜਿਹੜੀ ਸਿੱਖਿਆ ਨੀਤੀ ਬਣੀ, ਡਾਕਟਰ ਸਾਹਿਬ 86 'ਚ ਬਣੀ ਨਾ, ਸੈਕੰਡ, ਅਤੇ ਇਹ ਤੀਸਰੀ ਬਣ ਰਹੀ ਹੈ। ਤੁਸੀਂ ਦੇਖੋ KP ਜੀ, 33 ਸਾਲ, 33 ਈਅਰ, ਇਹਦਾ ਮਤਲਬ ਵੀ ਅਸੀਂ 86 ਦੇ ਆਧਾਰ 'ਤੇ ਜਿਹੜੀ ਪੋਲਿਸੀ ਬਣੀ ਸੀ ਉਹਨਾਂ ਹਾਲਾਤਾਂ 'ਚ ਅੱਜ ਦਾ ਬੱਚਾ ਜਿਹੜਾ ਆ 33 ਸਾਲ ਪੁਰਾਣੀ ਨੀਤੀ ਮੁਤਾਬਕ ਪੜ੍ਹ ਰਿਹਾ। ਟੈਕਨੋਲੋਜੀ ਕਿਤੇ ਕਿੱਥੇ ਚੱਲ ਗਈ ਹੈ, ਔਰ ਹਰੇਕ ਫੀਲਡ ਕਿਹੜੇ ਪੜਾਅ 'ਤੇ ਚੱਲ ਗਿਆ। ਇਸ ਤੋਂ ਇਹ ਸਾਫ਼ ਗੱਲ ਹੁੰਦੀ ਹੈ ਵੀ ਸਰਕਾਰਾਂ ਨੂੰ ਸਿੱਖਿਆ ਦਾ ਕੋਈ ਚਿੰਤਾ ਹੀ ਨਹੀਂ ਗੀ, 33 ਸਾਲ ਸੁੱਤੇ ਰਹੇ, ਔਰ 33 ਸਾਲ ਬਾਅਦ ਜਿਹੜੀ ਪੋਲਿਸੀ ਬਣਾਈ ਹੈ ਉਹਨੂੰ ਡਿਸਕਸ ਕਰਨ ਲਈ 27 ਦਿਨ ਦਿੱਤੇ, 30 ਜੂਨ ਹੈ ਮੇਰਾ ਲਾਸਟ ਡੇਟ, 27 ਦਿਨ ਦੇ ਦਿੱਤੇ, 5 ਸਾਲ ਸ਼ਾਇਦ ਇਹਨੂੰ ਕਹਿੰਦੇ ਬਣਾਉਣ 'ਤੇ ਲੱਗੇ ਨੇ। ਸੋ ਲੱਗਦਾ ਇਹ ਹੈ ਵੀ ਗੰਭੀਰਤਾ ਫਿਰ ਵੀ ਨਹੀਂ। ਤੁਸੀਂ ਦੇਖੋ ਸਕੂਲ 'ਚ ਬੱਚੇ ਨੇ ਜਿਹੜੀ ਨੇਸ਼ਨ ਦੀ ਪੌਂਦ ਹੈ, ਨਵੀਂ ਜਨਰੇਸ਼ਨ ਹੈ, ਨਵੀਂ ਪੀੜ੍ਹੀ ਹੈ, ਆਪਾਂ ਵੀ ਸਕੂਲਾਂ 'ਚੋਂ ਆਏ KP ਜੀ, ਮੈਨੂੰ ਲੱਗਦਾ ਕਈ ਗੱਲਾਂ ਜਿਹੜੀਆਂ ਨੇ, ਕਈ ਗੁਣ ਅਤੇ ਕਈ ਔਗਨ ਜਿਹੜੇ ਨੇ ਉਹ ਜਿਹੜੀ ਪਹਿਲੀ, ਦੂਜੀ, ਤੀਸਰੀ, ਚੌਥੀ ਕਲਾਸ 'ਚ ਸਾਡੇ 'ਚ ਵੱਸੇ ਸੀ,
ਅਸੀਂ ਨਾ ਚੰਗਿਆਈ ਛੱਡ ਸਕੇ ਹਾਂ ਅਤੇ ਨਾ ਉਹ ਬੁਰਾਈ ਹੀ ਛੱਡ ਸਕੇ ਹਾਂ, ਉਹ ਇੱਕ ਘਰ ਕਰ ਜਾਂਦੇ ਨੇ। ਮੈਂ ਤਾਂ ਮਤਲਬ ਮੇਰਾ ਇਹ ਹੈ ਵੀ ਇੱਕ ਬੱਚੇ ਨੇ ਸਕੂਲ 'ਚ ਆਪਣਾ ਆਚਰਣ ਡਿਵੈਲਪ ਕਰਨਾ, ਸਕੂਲ 'ਚ ਹੀ ਇਹਨੂੰ ਜ਼ਿੰਦਗੀ ਸਮਾਜ ਨਾਲ ਜੁੜਨ ਦੀ ਸੇਧ ਮਿਲਣੀ ਹੈ, ਸਾਰਾ ਕੁਛ ਇੱਕ ਇੱਕ ਗੁੜਤੀ ਮਿਲਣੀ ਉਹਨੂੰ ਜਿਉਣ ਦੀ। ਔਰ ਜੇ ਉਸ ਐਜੂਕੇਸ਼ਨ ਪ੍ਰਤੀ ਸਰਕਾਰਾਂ ਬਿਲਕੁਲ ਹੀ 33 ਸਾਲ ਸੋਚਣਗੀਆਂ ਹੀ ਨਹੀਂ ਵੀ ਇਹ ਚੇਂਜ ਇੰਨੀ ਆਈ ਇਹਨੂੰ ਚੇਂਜ ਕਰੀਏ, ਤਾਂ ਮੈਨੂੰ ਮੈਂ ਤਾਂ ਮੁਬਾਰਕਬਾਦ ਹੀ ਦਊਂਗਾ ਵੀ ਚਲੋ ਸੁੱਤੇ ਨੇ ਜਾਗੇ ਨੇ। ਬਹੁਤ ਤੁਸੀਂ ਵੱਡੀ ਗੱਲ ਕਹਿਤੀ, ਮੁਬਾਰਕਬਾਦ ਦਿੰਦੇ ਹੋਏ ਵੀ ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ, ਵਾਪਸ ਆ ਕੇ ਸਮਝਣ ਦੀ ਕੋਸ਼ਿਸ਼ ਕਰਾਂਗੇ ਨਵੀਂ ਸਿੱਖਿਆ ਨੀਤੀ ਨਾਲ ਕਿਹੜਾ ਇਨਕਲਾਬ ਆ ਜਾਵੇਗਾ, ਜਿਹੜਾ ਟੀਚਾ ਮਿੱਥੇ ਹੈਗਾ ਅਗਲੇ 15 ਸਾਲਾਂ ਵਿੱਚ 50% ਲੋਕ ਹੈ ਜਿਹੜੇ 50% ਸਟੂਡੈਂਟ ਹੈ ਜਿਹੜੇ ਕਾਲਜਾਂ ਵਿੱਚ ਚਲੇ ਜਾਣਗੇ, ਕਿਵੇਂ ਚਲੇ ਜਾਣਗੇ, ਇਨਰੋਲਮੈਂਟ ਵਧਾਈ ਜਾਵੇਗੀ, ਬਹੁਤ ਸਾਰੇ ਸਵਾਲ ਹੈਗੇ ਆ ਇਹਨਾਂ ਸਵਾਲਾਂ ਦੇ ਵਿਚਾਲੇ। ਡਾਕਟਰ ਅਰਵਿੰਦ ਹਰੀ ਕਹਿੰਦੇ ਆ ਕਿ ਰਾਜਨੀਤੀ ਸਮੈਲ ਤਾਂ ਆ ਰਹੀ ਹੈ, ਬ੍ਰੇਕ ਤੋਂ ਵਾਪਸ ਆ ਕੇ ਸਵਾਲ ਪੁੱਛਣਾ ਜ਼ਰੂਰ ਹੈ। ਸਵਾਲ ਇੱਕੋ ਪੁੱਛਣਾ, ਸਵਾਲ ਅਸੀਂ ਇਹ ਪੁੱਛ ਰਹੇ ਇਸ ਚਰਚਾ ਦੇ ਵਿੱਚ, ਕੌਮੀ ਸਿੱਖਿਆ ਨੀਤੀ ਦਾ ਖਰੜਾ ਦੇਸ਼ ਦੇ ਸਿੱਖਿਆ ਢਾਂਚੇ ਦੀ ਕਿਹੜੀ ਮੁਸ਼ਕਲ ਦਾ ਹੱਲ ਕੱਢੇਗਾ? ਡਾਕਟਰ ਗਰਗ, ਉੱਚ ਸਿੱਖਿਆ ਵਿਵਸਥਾ ਕਈ ਹਿੱਸਿਆਂ 'ਚ ਵੰਡੀ ਹੋਈ ਹੈ, 40% ਤੋਂ ਵਧੇਰੇ ਕਾਲਜ ਜਿਹੜੇ ਇੱਕੋ ਤਰੀਕੇ ਦਾ ਪ੍ਰੋਗਰਾਮ ਚਲਾ ਰਹੇ ਆ, 20% ਕਾਲਜਾਂ ਵਿੱਚ 100 ਤੋਂ ਘੱਟ ਰਜਿਸਟ੍ਰੇਸ਼ਨ ਹੈ, ਇਹੋ ਜਿਹੇ ਕਈ ਚੀਜ਼ਾਂ ਜਿਹੜੀਆਂ ਖਰੜੇ ਵਿੱਚ ਲਿਖੀਆਂ ਹੋਈਆਂ, ਤੁਸੀਂ ਤਾਂ ਸਾਰਾ ਖਰੜਾ ਪੜ੍ਹਿਆ ਹੋਊਗਾ, 180-185 ਪੇਜ ਆ ਜਿਹੜੇ ਉਹ ਉੱਚ ਸਿੱਖਿਆ ਨਾਲ ਸੰਬੰਧਿਤ ਹੈਗੇ ਆ। ਗਰਗ ਸਾਹਿਬ, ਇਸ ਨੂੰ ਕਿਸ ਤਰੀਕੇ ਨਾਲ ਸਮਝਾਵੇ, ਉੱਚ ਸਿੱਖਿਆ ਨੂੰ ਸੁਧਾਰਨਾ ਇਹਨਾਂ ਨੇ ਜਾਂ ਪੂਰੇ ਦੇਸ਼ ਦੀ ਸਿੱਖਿਆ ਤੰਤਰ ਨੂੰ ਸੁਧਾਰਨਾ? ਮੈਂ ਜਦੋਂ ਇਹ ਸਾਰੀ ਨੀਤੀ 2 ਵਾਰੀ ਪੜ੍ਹੀ ਅਤੇ ਇਹਦੀ ਕਦੇ ਕਦੇ 9 ਪੜ੍ਹਨ ਦੀ ਕੋਸ਼ਿਸ਼ ਕਰੀ, ਉਹਦੇ ਵਿੱਚ ਜਿਵੇਂ ਪਹਿਲੀ ਗੱਲ ਤਾਂ ਕੁਛ ਗੱਲਾਂ ਤਾਂ ਉਹ ਲਿਖੀਆਂ ਨੇ ਜਿਹੜੀਆਂ ਆਮ ਫੈਲਟ ਨੀਡਸ ਨੇ ਵੀ ਪੜ੍ਹਾਈ ਨਹੀਂ ਹੋ ਰਹੀ, ਆਹ ਨਹੀਂ ਹੋ ਰਿਹਾ, ਡਿਸਿਪਲਿਨ ਨਹੀਂ, ਉਹ ਨਹੀਂ, ਇਹ ਬਹੁਤ ਸਾਰੀਆਂ ਟੁੱਟੀਆਂ ਡਿਗਰੀਆਂ ਨੇ ਜਿਹੜੇ ਆਮ ਲੋਕਾਂ ਨੂੰ ਐਂ ਲੱਗੇ ਵੀ, ਕਿਉਂਕਿ ਆਮ ਲੋਕ ਪੇਤਲੇ ਪੜ੍ਹਦੇ ਨੇ ਅੱਜ ਕੱਲ੍ਹ ਵੀ ਉਹਨੂੰ ਐਂ ਲੱਗੇ ਵੀ ਬਹੁਤ ਸੋਹਣਾ ਲਿਖਿਆ ਹੋਇਆ, ਇਹਨੂੰ ਬੜਾ ਇਹ ਹੈ, ਪਰ ਇਹਦੇ ਵਿੱਚੋਂ ਬੜਾ ਸਪੱਸ਼ਟ ਜਦ ਤੁਸੀਂ ਪੜ੍ਹਦੇ ਹੋ ਇਨ ਬਿਟਵੀਨ ਲਾਈਨਸ, ਜਦ ਤੁਸੀਂ ਦੇਖਦੇ ਹੋ ਇਹ 'ਚੋਂ ਬੜਾ ਸਪੱਸ਼ਟ ਹੈ ਵੀ ਸਰਕਾਰੀ ਪੈਸਾ ਪ੍ਰਾਈਵੇਟਾਂ ਨੂੰ ਦੇਣਾ, ਪ੍ਰਾਈਵੇਟ ਅਦਾਰੇ ਵੱਡੇ ਕਰਨੇ ਨੇ, ਇਹ 'ਚ ਲਿਖਿਆ ਹੈ ਕਿ ਅਸੀਂ ਕੁਆਲਿਟੀ ਦੇਖਣੀ ਹੈ ਅਤੇ ਉਹ ਕੁਆਲਿਟੀ ਚਾਹੇ ਪ੍ਰਾਈਵੇਟ ਦੀ ਹੋਵੇ ਚਾਹੇ ਸਰਕਾਰੀ ਦੀ ਹੋਵੇ, ਉਹਨੂੰ ਅਸੀਂ ਸਰਕਾਰੀ ਫੰਡ ਦੇਵਾਂਗੇ, ਸਰਕਾਰੀ ਫੰਡ ਦੇਣ ਦਾ ਇੱਕ ਤਰੀਕਾ ਕਰਤਾ। ਦੂਜਾ ਕਰਤਾ ਕਿ ਡਿਗਰੀਆਂ ਪਹਿਲਾਂ ਕੀ ਸੀ ਵੀ ਇਹ ਪੰਜਾਬ ਯੂਨੀਵਰਸਿਟੀ 'ਚੋਂ ਪੜ੍ਹਿਆ ਹੋਇਆ ਜੀ, ਇਹ ਦਿੱਲੀ ਯੂਨੀਵਰਸਿਟੀ ਦੀ ਡਿਗਰੀ ਆ, ਉਹਦੀ ਇੰਸਟੀਟਿਊਸ਼ਨ ਦੀ, ਆਈਜ਼ਰ 'ਚੋਂ ਪੜ੍ਹਿਆ ਇਹ, ਆਈਜ਼ਰ ਦੀ ਡਿਗਰੀ ਦੀ ਮਹੱਤਤਾ ਵੱਖਰੀ ਹੈ। ਇੱਕ ਹੁਣ ਮੈਨੂੰ ਹਰੇਕ ਕਾਲਜ ਆਪਦੀ ਡਿਗਰੀ ਦੇ ਦਊਗਾ, ਉਹਦਾ ਮਤਲਬ ਇਹ ਹੈ ਵੀ ਜਿਹੜਾ ਪਹਿਲਾਂ 100 ਦਾ ਨੋਟ RBI ਦੇ ਗਵਰਨਰ ਦੇ ਦਸਤਨਾ ਥੱਲੇ ਸੀ, ਉਹ ਭਾਵੇਂ ਕਿਸੇ ਢਏ ਕੋਲ ਹੈ, ਭਾਵੇਂ ਕਿਸੇ ਟੋਕਰੀ ਢੋਣ ਵਾਲੇ ਕੋਲ ਹੈ, ਭਾਵੇਂ ਕਿਸੇ ਟਾਟੇ ਬਿਰਲੇ ਕੋਲ ਹੈ, ਉਹਦਾ ਰੁਪਈਆ 100 ਹੀ ਮੁੱਲ ਪੈਣਾ ਸੀ। ਅਤੇ ਹੁਣ ਉਹ ਕਹਿੰਦੇ ਨਾ ਨਾ ਨਾ, ਕਿੱਥੇ ਰਾਜਾ ਭੋਜ, ਕਿੱਥੇ ਗੰਗਾ ਤੇਲੀ, ਅਤੇ ਕਿੱਥੇ ਆਹ ਕਾਲਜ ਦੀ ਡਿਗਰੀ, ਕਿੱਥੇ ਉਸ ਕਾਲਜ ਦੀ ਡਿਗਰੀ, ਹੁਣ ਇਹ ਹੋਣਾ। ਸੋ ਇਸ ਕਰਕੇ ਡਿਗਰੀਆਂ ਦੀ ਜਿਹੜੀ ਬਰਾਬਰਤਾ ਹੈ, ਜਦ ਆਟੋਨੋਮਸ ਕਾਲਜ ਕਹੇ ਤਾਂ ਇਹਨਾਂ ਨੇ, ਉਹ ਡਿਗਰੀਆਂ ਦੀ ਬਰਾਬਰਤਾ ਖਤਮ ਹੋਈ ਹੈ। ਇੱਕ ਇਸ ਤੋਂ ਅੱਗੇ ਕਿਹਾ, ਇਸ ਤੋਂ ਅੱਗੇ ਕਿਹਾ ਅਸੀਂ ਹਿੰਦੁਸਤਾਨ ਦਾ ਕਲਚਰ ਪੜ੍ਹਾਉਣਾ ਹੈ, ਅਸੀਂ ਹਿੰਦੁਸਤਾਨ ਦਾ ਇਤਿਹਾਸ ਪੜ੍ਹਾਉਣਾ ਹੈ, ਹਿੰਦੁਸਤਾਨ ਅਤੇ ਸਾਇੰਸ, ਸੰਸਕ੍ਰਿਤ ਪੜ੍ਹਾਉਣੀ ਹੈ, ਸੰਸਕ੍ਰਿਤ 'ਤੇ ਜ਼ੋਰ ਲਾਉਣਾ, ਪਾਲੀ ਇਹ ਜਿਹੜਾ ਜ਼ੋਰ ਲਾਇਆ ਹੈ, ਉਹ ਬਾਕੀ ਲੈਂਗੁਏਜ ਲਿਖੀਆਂ ਨੇ ਪਰ ਉਹ ਤਾਂ ਲਿਖੀਆਂ ਨੇ ਕਿਉਂਕਿ ਜੇ ਕੱਢੀ ਸੰਸਕ੍ਰਿਤ ਲਿਖ ਦਿੰਦੇ ਫਿਰ ਤਾਂ ਬਿਲਕੁਲ ਰੋਣਾ ਪੈ ਜਾਣਾ ਸੀ। ਸੋ ਤਾਂ ਮੁੜ ਪਾਲੀ ਉਹ ਵੀ ਵਿੱਚ ਲਿਖਤਾ, ਉਹਦੇ ਵਿੱਚ ਬੜਾ ਸਪੱਸ਼ਟ ਹੈ ਕਿ ਜੀ ਅਸੀਂ ਪੜ੍ਹਾਉਣਾ ਕੀ ਹੈ, ਪੜ੍ਹਾਉਣਾ ਅਸੀਂ ਵੀ ਹਿੰਦੁਸਤਾਨ 'ਚ ਕੋਈ ਸਾਇੰਸ ਸੀਗੀ, ਜਿਹੜੀ ਭਾਸ਼ਣਾਂ 'ਚ ਕਹਿੰਦੇ ਨੇ ਕਿ ਜੀ ਅਸੀਂ ਤਾਂ ਰਾਕਟ ਸਾਡੇ ਕੋਲ ਸੀਗੇ, ਵਿਮਾਨ ਸਾਡੇ ਕੋਲ ਸੀਗੇ, ਜੀਨ ਟੈਕਨੋਲੋਜੀ ਸਾਡੇ ਕੋਲ ਸੀਗੀ, ਅੱਜ ਤਾਂ ਗਣੇਸ਼ ਦਾ ਪਲਾਸਟਿਕ ਸਰਜੀ ਇੰਨੀ ਵੱਡੀ ਸੀ, ਗਣੇਸ਼ ਦਾ ਸਿਰ ਵੱਢ ਕੇ ਅਸੀਂ ਹਾਥੀ ਦਾ ਸਿਰ ਲਾ ਦਿੰਦੇ। ਗਰਗ ਸਾਹਿਬ ਸਿੱਧਾ ਆ ਜੀਏ, ਤੁਹਾਨੂੰ ਭਗਵਾ ਰੰਗ ਲੱਗਦਾ ਪੈਂਦਾ? ਬਿਲਕੁਲ, ਮੈਨੂੰ ਇਹਦੇ ਵਿੱਚ ਫਿਰ ਮੈਂ ਗਲਤੀ ਕਰ ਲਈ, ਮੈਂ ਬੀਜੇਪੀ ਵਾਲੇ ਨੂੰ ਕਿਸੇ ਬੁਲਾ ਲੈਂਦਾ ਇੱਥੇ, ਫਿਰ ਆਰਐਸਐਸ ਵਾਲੇ ਬੁਲਾਉਂਦਾ ਡਿਬੇਟ ਕਰਦਾ। ਜਿਹੜੀ ਹਾਇਰ ਐਜੂਕੇਸ਼ਨ ਹੈ ਉਹਦੇ ਵਿੱਚ ਜੋ ਕੁਛ ਉਹਨਾਂ ਨੇ ਲਿਖਿਆ, ਜੋ ਕੁਛ ਲਿਖਿਆ ਉਹ ਉਸ ਤੋਂ ਇਹ ਨਿਕਲਦਾ ਵੀ ਇਹਦੇ ਵਿੱਚ ਬੜੇ ਤਰੀਕੇ ਦੇ ਨਾਲ ਤੁਸੀਂ ਪ੍ਰਾਈਵੇਟਾਈਜ਼ ਕਰ ਦਿਓ, ਐਡੇ ਵੱਡੇ ਤੁਸੀਂ ਸਟੈਂਡਰਡ ਸੈੱਟ ਕਰ ਦਿਓ, ਸਾਰੇ ਪਾਸੇ ਚੱਲ ਰਿਹਾ, ਇਹ ਕੋਈ ਐਂ ਨਹੀਂ ਵੀ ਕੱਢੀ BJP ਕਰ ਰਹੀ ਹੈ, ਪਹਿਲੀਆਂ ਸਰਕਾਰਾਂ ਵੀ ਇਹ ਕਰ ਰਹੀਆਂ ਸੀ, ਚਾਹੇ ਹੈਲਥ ਹੈ, ਚਾਹੇ ਐਜੂਕੇਸ਼ਨ ਹੈ, ਚਾਹੇ ਹੋਰ ਹੋਟਲਾਂ ਦਾ ਮੈਨੇਜਮੈਂਟ ਹੈ, ਹਰ ਜਗ੍ਹਾ 'ਤੇ ਕਾਨੂੰਨ ਇੰਨਾ ਸਖਤ ਜਿਹਾ ਬਣਾ ਦਿਓ, ਕਹੋ ਵੀ ਅਸੀਂ ਕੋਈ ਕਾਨੂੰਨ ਨਹੀਂ ਬਣਾ ਰਹੇ, ਅਸੀਂ ਬੜੀ ਰਿਲੈਕਸੇਸ਼ਨ ਕਰ ਰਹੇ ਹਾਂ, ਐਡੇ ਵੱਡੇ ਮਾਪਦੰਡ ਬਣਾ ਦਿਓ ਕਿ ਆਮ ਕਾਲਜ ਆਮ ਇੰਸਟੀਚਿਊਸ਼ਨ ਨੂੰ ਪੂਰਾ ਨਾ ਕਰ ਸਕੇ, ਅਤੇ ਉਹਦੀ ਬਜਾਏ ਕਿ ਵੱਡੇ ਵੱਡੇ ਜਿਹੜੇ ਕਾਰਪੋਰੇਟ ਘਰਾਣੇ ਨੇ ਉਹਨਾਂ ਨੂੰ ਤੁਸੀਂ ਸਾਰਾ ਕੁਛ ਸੌਂਪ ਦਿਓ ਅਤੇ ਲੋਕ ਉੱਥੇ ਜਾਣ। ਅਗਲੀ ਗੱਲ ਇੱਕ ਹੋਰ ਲਾਈਨ 'ਚ ਮੈਂ ਕਹਾਂਗਾ, ਸਿਰਫ ਇੱਕ ਲਾਈਨ 'ਚ, ਵੀ ਕਾਲਜਾਂ ਨੂੰ ਆਪਦੀ ਮਰਜ਼ੀ ਨਾਲ ਫੀਸ ਤੈਅ ਕਰਨ ਦਾ ਅਧਿਕਾਰ ਹੈ। ਇੱਕ ਲਾਈਨ ਥੱਲੇ ਲਿਖਤੀ ਹਾਊ ਐਵਰ ਕੋਈ ਜਸਟੀਫਿਕੇਸ਼ਨ ਚਾਹੀਦੀ ਹੈ, ਜਦਕਿ ਉਹ ਸੁਪਰੀਮ ਕੋਰਟ ਦੇ ਫੈਸਲਿਆਂ ਦੇ ਵੀ ਉਲਟ ਹੈ ਉਹ ਲਾਈਨ ਹੈ ਜਿਹੜੀ, ਕਿਉਂਕਿ ਸੁਪਰੀਮ ਕੋਰਟ ਇਹ ਕਹਿੰਦੀ ਹੈ ਵੀ ਫੀਸ ਤਾਂ ਉਹ ਤੈਅ ਕਰ ਲੈਣ ਪਰ ਉਹ ਸਬਜੈਕਟ ਟੂ ਦੀ ਵੈਰੀਫਿਕੇਸ਼ਨ ਬਾਈ ਦੀ ਉਹਦੇ ਕੋਲ ਜਸਟੀਫਾਈ ਕਰਨਾ ਪਊਗਾ ਕਮੇਟੀ ਕੋਲ, ਉਹ ਵੀ ਇਹਨਾਂ ਨੇ ਖੋਲ੍ਹ। ਠੀਕ ਹੈ ਪੂਰੀ ਸਾਹਿਬ, ਡਾਕਟਰ ਗਰਗਰ ਨੇ ਸ਼ੰਕਾ ਜਿਤਾਇਆ, ਖਦਸ਼ਾ ਜਿਤਾਇਆ ਕਿ ਭਗਵਾਂ ਰੰਗ ਨਜ਼ਰ ਆ ਰਿਹਾ ਹੈਗਾ। ਮੇਰਾ ਸਵਾਲ ਇਹ ਹੈਗਾ ਕਿ ਜਿਹੜੀ ਕਾਰਪੋਰੇਟ ਕਲਚਰ ਦੀ ਗੱਲ ਕਰਦੇ ਪਏ ਤੁਸੀਂ ਸਾਰੇ ਲੋਕ, ਮੇਰਾ ਸਵਾਲ ਇਹ ਹੈਗਾ ਕਿ ਬੀਜੇਪੀ ਦੀ
ਜਾਂ ਵਾਕਈ ਵਿਰੋਧ ਕਰਨਾ ਬਣਦਾ ਹੈਗਾ? ਅਸੀਂ ਇਸ ਵੇਲੇ ਜੇ ਬੀਜੇਪੀ ਔਰ UPA ਦੀ ਗਵਰਨਮੈਂਟ ਨੂੰ ਥੋੜ੍ਹਾ ਦਰਕਿਨਾਰ ਕਰ ਦਈਏ, ਅਸੀਂ ਸਿਰਫ ਪੋਲਿਸੀ ਦੀ ਗੱਲ ਕਰ ਰਹੇ ਹਾਂ ਅਤੇ ਪੋਲਿਸੀ ਦੇ ਵਿੱਚ ਇਹ ਬਾਅਦ 'ਚ ਆਪਾਂ ਦੇਖ ਲਵਾਂਗੇ ਵੀ ਕਿੰਨੇ ਕੀਤਾ। ਹੁਣ ਜਿਵੇਂ ਡਾਕਟਰ ਗਰਗ ਨੇ ਇੱਕ ਜ਼ਿਕਰ ਕੀਤਾ ਭਗਵਾ ਰੰਗ ਦਾ, ਹੁਣ ਮੈਂ ਉਹਨੂੰ ਇੱਕ ਹੋਰ ਤਰੀਕੇ ਨਾਲ ਜਦੋਂ ਇਹਨੂੰ ਮੈਂ ਪੜ੍ਹਦਾ ਇਸ ਪੋਲਿਸੀ ਨੂੰ, ਉਹ 'ਚ ਇਹ ਲਿਖਿਆ ਕਿ ਅਸੀਂ ਕੋਨਸਟੀਟਿਊਸ਼ਨਲ ਵੈਲਿਊਜ਼ ਜਿਹੜੀਆਂ ਸੰਵਿਧਾਨਕ ਕਦਰਾਂ ਕੀਮਤਾਂ ਨੇ ਜਿਹੜੇ ਪ੍ਰੀਐਂਬਲ 'ਚ ਲਿਖੀਆਂ ਨੇ, ਅਸੀਂ ਉਹਨਾਂ ਦੇ ਮਦਈ ਹਾਂ ਅਤੇ ਉਹਨਾਂ ਨੂੰ ਅਸੀਂ ਪੂਰਾ ਕਰਾਂਗੇ। ਅਤੇ ਬਿਊਟੀਫੁਲੀ ਸੈਕੂਲਰਿਜ਼ਮ ਵਿੱਚੋਂ ਬਾਹਰ ਕੱਢਤਾ ਜਾਂਦਾ। ਪ੍ਰੀਐਂਬਲ ਦੇ ਵਿੱਚ ਜਿਹੜਾ ਸੈਕੂਲਰਿਜ਼ਮ ਹੈ, ਤੁਸੀਂ ਇਸ ਪੂਰੀ ਪੋਲਿਸੀ ਦੇ ਵਿੱਚ ਦੋ ਜਗ੍ਹਾ 'ਤੇ ਰਾਸ਼ਟਰਵਾਦੀ ਨੀਤੀ ਹੈ, ਇੱਕ ਮਿੰਟ, ਦੋ ਜਗ੍ਹਾ 'ਤੇ ਕੋਨਸਟੀਟਿਊਸ਼ਨਲ ਰਾਸ਼ਟਰਵਾਦੀ ਵਾਲਾ ਮਸਲਾ ਵੱਖਰਾ, ਦੋ ਜਗ੍ਹਾ 'ਤੇ ਕੋਨਸਟੀਟਿਊਸ਼ਨਲ ਵੈਲਿਊਜ਼ ਦੀ ਗੱਲ ਕੀਤੀ ਹੈ, ਅਤੇ ਜੇ ਉਹਦੇ ਵਿੱਚੋਂ ਸੈਕੂਲਰਿਜ਼ਮ ਮਾਈਨਸ ਹੈ ਤਾਂ ਇਹ ਆਪਾਂ ਸੋਚ ਸਕਦੇ ਹਾਂ ਵੀ ਇਹ ਕਿਹਦੀ ਸੋਚ ਹੈ। ਮਤਲਬ ਇੱਕ ਤਾਂ ਇਹ, ਦੂਸਰਾ ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਕਿ ਜਿਹੜੇ ਤੁਸੀਂ ਰਾਸ਼ਟਰਵਾਦੀਆਂ ਉਹਦਾ ਉਹ ਇੱਕ ਵੱਖਰਾ ਬਹਿਸ ਦਾ ਇਸ਼ੂ ਹੈ, ਪਰ ਇਸ ਪੋਲਿਸੀ ਦੀ ਇੱਕ ਹੋਰ ਗੱਲ ਹੈ, ਉਹ ਇਹ ਕਿ ਐਕਸਟ੍ਰੀਮ ਸੈਂਟਰਲਾਈਜੇਸ਼ਨ ਹੈ। ਮਤਲਬ ਇੰਨੀ ਕੁ ਜ਼ਿਆਦਾ ਸੈਂਟਰਲਾਈਜੇਸ਼ਨ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸੂਬੇ ਨੇ ਉਹਨਾਂ ਦੇ ਜਿਹੜੇ ਫੈਡਰਲ ਅਧਿਕਾਰ ਨੇ ਸੰਵਿਧਾਨ 'ਚ ਉਹ ਬਿਲਕੁਲ ਖਤਮ ਹੋ ਜਾਣਗੇ। ਡਾਕਟਰ ਅਰਵਿੰਦ, ਸਭ ਕੁਝ ਸਿੱਖਿਆ ਦੇ ਜ਼ਰੀਏ ਹੁੰਦਾ ਜਦੋਂ ਤੁਸੀਂ ਕਿਸੇ ਸੰਘੀ ਨੱਪਣੀ ਹੋਵੇ, ਇਹਨਾਂ ਸੰਘੀ ਢਾਂਚਾ ਜ਼ਿਕਰ ਕੀਤਾ ਹੈਗਾ, ਹੁਣ ਸਿੱਖਿਆ ਨੂੰ ਕੰਟਰੋਲ ਕਰਨ ਲਈ ਤਿਆਰੀ ਕੀਤੀ ਜਾ ਰਹੀ ਹੈ, ਮੈਂ ਇਸ ਤਰੀਕੇ ਸਮਝਾਂ ਇਹਨੂੰ? ਨਹੀਂ ਵੇਖੋ, ਇਹ ਤਾਂ ਥੋੜ੍ਹਾ ਜ਼ਿਆਦਾ ਕਹਿਣਾ ਹੋਏਗਾ, ਜ਼ਿਆਦਾ ਦਿੱਕਤ ਨਹੀਂ ਹੋਏਗੀ, ਕਿਉਂਕਿ ਗੱਲ ਹੈ ਕਿ ਸਾਡਾ ਜਿਹੜਾ ਸਮਾਜ ਹੈ ਨਾ ਭਾਰਤ ਦਾ, ਇਹ ਦੋ ਤਰੀਕੇ ਦੇ ਨਾਲ ਵੰਡਿਆ। ਇੱਕ ਤਾਂ ਉੱਪਰ ਤੋਂ ਥੱਲੇ ਨੂੰ ਵੰਡਿਆ, ਕੋਈ ਗਰੀਬ ਆ, ਕੋਈ ਅਮੀਰ ਆ, ਕੋਈ ਕਿਸੇ ਜਾਤ ਦਾ, ਕੋਈ ਕਿਸੇ ਜਾਤ ਦਾ, ਔਰ ਦੂਸਰੇ ਪਾਸੇ ਵੱਖਰੇ ਵੱਖਰੇ ਖਿੱਤੇ ਨੇ ਮੁਲਕ ਦੇ, ਵੱਖਰੇ ਵੱਖਰੇ ਸੂਬੇ ਨੇ, ਵੱਖਰੀਆਂ ਵੱਖਰੀਆਂ ਬੋਲੀਆਂ ਨੇ। ਇਹ ਪੋਲਿਸੀ ਉਹਦੀ ਗੱਲ ਤਾਂ ਬੜੀ ਵਾਰਾ ਕਰਦੀ ਹੈ, ਪਰ ਸਹੀ ਢੰਗ ਨਾਲ ਇਹ ਉਹਦੇ ਬਾਰੇ ਨਹੀਂ ਗੱਲ ਕਰਦੀ। ਇਹ ਸਾਰੇ ਮੁਲਕ ਨੂੰ ਇੱਕੋ ਜਿਹੀ ਵਿੱਦਿਆ, ਸਭ ਕੁਛ ਇੱਕੋ ਜਿਹਾ ਕਰਨ ਦੇ ਮਗਰ ਜਾਂਦੀ ਹੈ, ਔਰ ਇਸੇ ਕਰਕੇ ਮੈਂ ਕਹਿੰਦਾ ਕਿ ਹਵਾ 'ਚ ਹੈ ਵੀ ਜਿਹੜੇ ਅਸਲੀ ਸਰੋਕਾਰ ਨੇ, ਜਿਹੜਾ ਬੱਚਾ ਅੰਗਰੇਜ਼ੀ ਨਹੀਂ ਬੋਲ ਸਕਦਾ, ਜਿਹੜਾ ਬੱਚਾ ਹਿੰਦੀ, ਪੰਜਾਬੀ, ਗੁਜਰਾਤੀ, ਬੰਗਾਲੀ 'ਚ ਪਿੰਡ 'ਚ ਰਹਿੰਦਾ ਹੈ, ਉਹ ਕਿਸ ਤਰ੍ਹਾਂ ਸਾਹਮਣੇ ਅੱਗੇ ਆਏਗਾ ਵਿੱਦਿਆ ਨਾਲ, ਉਹ ਇੱਕ ਮਸਲਾ ਸਾਡਾ ਇਸ ਵੇਲੇ, ਉਹਨੂੰ ਉਹਦੀ ਕੋਈ ਗੱਲ ਨਹੀਂ ਕਰਦਾ। ਇਸੇ ਤਰੀਕੇ ਦੇ ਨਾਲ ਹੀ ਕਾਲਜਾਂ ਯੂਨੀਵਰਸਿਟੀਆਂ 'ਚ ਪੇਂਡੂ ਬੱਚੇ ਘੱਟ ਗਏ ਹੈ, ਗਾਂ ਜਿਹੜੀ ਵਿੱਦਿਆ ਹੈ ਉਹ ਇੱਕ ਇਸ ਕਿਸਮ ਦੀ ਹੋ ਗਈ ਹੈ ਵੀ 5 ਤੋਂ 10% ਲੋਕ ਹੀ ਉਹਨੂੰ ਲੈ ਸਕਦੇ ਆ। ਯਾਨੀ ਕਿ ਸਿੱਧੇ ਸ਼ਬਦਾਂ 'ਚ ਸਮਝਾਇਓ ਕਿ ਪਾੜਾ ਵਧਾਇਆ ਜਾ, ਪਾੜੇ ਨੂੰ ਘਟਾਉਣ ਦੀ ਕੋਈ ਗੱਲ ਬਾਰ ਬਾਰ ਕੀਤੀ ਜਾ ਰਹੀ ਹੈ, ਕਰਾਂਗੇ ਉਹ ਕਰਾਂਗੇ, ਪਰ ਕੋਈ ਠੋਸ ਕਦਮ ਉਹਦੇ ਵਾਸਤੇ ਇਹ ਨੀਤੀ ਸਾਹਮਣੇ ਨਹੀਂ ਲਿਆਉਣੀ। ਔਰ ਜਿਹੜੇ ਮਸਲੇ ਨੇ, ਅਧਿਆਪਕਾਂ ਦੇ ਮਸਲੇ ਨੇ, ਪੜ੍ਹਾਈ ਦੇ ਮਸਲੇ ਨੇ, ਫੀਸਾਂ ਦੇ ਮਸਲੇ ਨੇ, ਉਹਨਾਂ ਦੀ ਗੱਲ ਵੀ ਨਹੀਂ ਕਰਦੀ। ਔਰ ਸਭ ਤੋਂ ਵੱਡਾ ਇਹ ਮਸਲਾ ਹੈ ਵੀ ਜੇ 50% ਲੋਕ ਕਾਲਜਾਂ ਚਲੇ ਜਾਣਗੇ ਤਾਂ ਮੁੜ ਕੇ ਉਹ ਕਾਲਜ ਦੀਆਂ ਡਿਗਰੀਆਂ ਲੈ ਕੇ ਨੌਕਰੀਆਂ ਕਿੱਥੇ ਕਰਨਗੇ? ਪਹਿਲੀ ਜਿਹੜੀ ਨੀਤੀ ਸੀ ਨਾ, ਉਹ ਸੀ ਐਜੂਕੇਸ਼ਨ ਅਤੇ ਡਿਵੈਲਪਮੈਂਟ ਦੀ ਇਕੱਠੀ ਨੀਤੀ ਸੀ, ਜਿਹੜੀ ਪੁਰਾਣੀ 68 ਵਾਲੀ ਨੀਤੀ ਸੀ। ਠੀਕ ਹੈ, ਉਹ ਡਿਵੈਲਪਮੈਂਟ ਅਤੇ ਮੁੜ ਕੇ ਜੋੜਨਾ ਕਿੱਥੇ ਉਹਨਾਂ ਲੋਕਾਂ ਨੂੰ, ਕਿਹੜੀਆਂ ਨੌਕਰੀਆਂ ਨਾਲ ਕੀ ਕਰਨਾ ਹੈ ਉਹਦੇ ਬਾਰੇ ਕੋਈ। ਯਾਨੀ ਕਿ ਮਹਿੰਗੀ ਸਿੱਖਿਆ ਮਹਿੰਗੀ ਹੋਊਗੀ, ਬੇਰੁਜ਼ਗਾਰੀ ਹੋਰ ਵੱਧ। ਬਿਲਕੁਲ, ਫਿਰ ਤਾਂ ਹੋਈ ਆ ਵੀ ਸਿੱਖਿਆ ਦੇ ਦੇ ਕੇ ਬਾਹਰ ਭੇਜੋ। ਇੱਕ ਨਾ ਜਿਹੜੀ ਮੈਂ ਇਹਨਾਂ ਦੇ ਨਾਲ ਗੱਲ ਜੋੜਨਾ ਚਾਹੁੰਦਾ ਸੀਗਾ ਕਿ ਇਕਵਿਟੀ ਜਿਹੜੀ ਤੁਸੀਂ ਗੱਲ ਕੀਤੀ ਹੈ ਉਹਦੀ, ਇਹ ਗੱਲ ਤਾਂ ਕਰਦੇ ਨੇ, ਪਰ ਹੁਣ ਜਿਹੜੇ ਕਾਲਜਾਂ ਦੇ, ਜਿਵੇਂ ਅਸੀਂ ਕਿਹਾ ਕਿ 12,300 ਕਾਲਜ ਬਣਦੇ ਨੇ ਜਿਹੜੇ ਇਹਨਾਂ ਨੇ ਅਦਾਰੇ ਖੋਲ੍ਹਣੇ ਨੇ, ਜਿੰਨੇ ਰਿਮੋਟ ਏਰੀਆਜ਼ ਦੇ ਕਾਲਜਸ ਨੇ ਉਹਨਾਂ ਦੇ ਬਾਰੇ ਕੀ ਹੋਏਗਾ, ਇਹਦੀ ਕੋਈ ਉਹਨਾਂ ਨੂੰ ਚਿੰਤਾ ਨਹੀਂ ਹੈ। ਔਰ ਐਨਰੋਲਮੈਂਟ ਵੀ 50% ਨਹੀਂ ਹੋ ਪਾਏਗੀ, ਇਹ ਕਿਵੇਂ ਹੋ ਸਕਦਾ ਹੈ ਕਿ 40,800 ਇੰਸਟੀਟਿਊਸ਼ਨ ਤਾਂ ਅੱਜ ਨੇ ਅਤੇ ਸਾਡੀ ਜਿਹੜੀ ਐਨਰੋਲਮੈਂਟ GER ਹੈ ਉਹ 25% ਹੈ, ਅਤੇ ਆਉਣ ਵਾਲੇ 10 ਸਾਲਾਂ ਵਿੱਚ ਇੰਸਟੀਟਿਊਸ਼ਨ ਦੀ ਗਿਣਤੀ ਤਾਂ ਹੋ ਜਾਊਗੀ 12,300, ਅਤੇ ਉਹ ਹੋ ਜਾਣਗੇ ਡਬਲ, ਇਹ ਕਿਵੇਂ ਹੋ ਸਕਦਾ? ਬਿਲਕੁਲ, ਅੱਛਾ ਸਵਾਲ ਹੈਗਾ ਤੁਹਾਡਾ। ਚਲੋ ਸਿੰਘ ਜੀ, ਜਿਹੜਾ ਸਵਾਲ ਇਹਨਾਂ ਨੇ ਪੁੱਛਿਆ ਹੈਗਾ, ਮੈਂ ਥੋੜ੍ਹਾ ਜਿਹਾ ਉਸ ਸਵਾਲ ਨੂੰ ਅੱਗੇ ਵਧਾਉਣਾ। ਰਿਮੋਟ ਏਰੀਆ 'ਚ ਇਹਨਾਂ ਨੇ ਗੱਲ ਕੀਤੀ ਹੈਗੀ ਆ, ਜਦੋਂ ਕਾਲਜ ਯੂਨੀਵਰਸਿਟੀ ਘੱਟ ਜਾਣਗੀਆਂ ਉਹਨਾਂ ਦੀ ਸੰਖਿਆ ਜਿਹੜੀ ਘਟੂਗੀ, ਜ਼ਾਹਿਰ ਜੀ ਗੱਲ ਆ, ਰਿਮੋਟ ਏਰੀਆਜ਼ 'ਚੋਂ ਤੁਹਾਨੂੰ ਸ਼ਹਿਰ ਵੱਲ ਨੂੰ ਭੱਜਣਾ ਪਊਗਾ ਜਾਂ ਦੂਰ ਦੁਰਾਡੇ ਜਾਣਾ ਪਊਗਾ। ਇਹਦਾ ਮਤਲਬ ਸਿਆਸਤ ਤਾਂ ਫਿਰ ਹੁਣ ਸਾਈਕਲ ਵੰਡਦੀ, ਫਿਰ ਸਕੂਟਰੀਆਂ ਵੰਡੂਗੀ ਵੀ ਆ ਜੀ, ਕੁੜੀਆਂ ਨੂੰ ਸਾਈਕਲ ਦੇ ਦਈਏ, ਸਕੂਟਰੀ ਦੇ ਦਈਏ, ਮੁੰਡਿਆਂ ਨੂੰ ਆਹ ਦੇ ਦਈਏ, ਅਤੇ ਫਿਰ ਉਹਨਾਂ ਨੂੰ ਉੱਥੇ ਲਿਆਏ, ਫਿਰ ਸਬਸਿਡੀਆਂ ਦੌਰ ਸ਼ੁਰੂ ਹੋ ਜੂਗਾ, ਕਿਤੇ ਉੱਧਰ ਤਾਂ ਨਹੀਂ ਜਾ ਰਹੇ ਅਸੀਂ? ਮੈਨੂੰ ਸਮਝ ਨਹੀਂ ਆ ਰਹੀ ਗੱਲ। ਦਰਅਸਲ ਦੇਖੋ, ਮੈਂ ਇਹਨੂੰ ਬਹੁਤਾ ਨਹੀਂ ਪੜ੍ਹਿਆ, ਪਰ ਮੋਟੇ ਤੌਰ 'ਤੇ ਜਿਹੜੀ ਗੱਲ ਸਾਹਮਣੇ ਆਈ ਇਸ ਨੀਤੀ 'ਚ, ਮੈਂ ਥੋੜ੍ਹਾ ਟੱਚ ਕੀਤਾ ਪੁਰੀ ਸਾਹਿਬ ਨੇ, ਵੀ ਕੇਂਦਰੀਕਰਨ ਅਤੇ ਨਿੱਜੀਕਰਨ ਘੁਮਾ ਫਿਰਾ ਕੇ ਗੱਲ ਉੱਥੇ ਲਿਆਂਦੀ ਗਈ ਹੈ ਵੀ ਆਪਾਂ ਜਿਹੜੇ ਦਾਨ ਕਰਨ ਵਾਲੇ ਆ, ਡੋਨੇਟ ਕਰਨ ਵਾਲੇ ਆ, ਜਾਂ ਕੁਛ ਇੱਦਾਂ ਦੇ ਅਦਾਰੇ ਨੇ, ਉੱਥੇ ਵੀ ਐਜੂਕੇਸ਼ਨ ਲਵਾਂਗੇ ਦੇਵਾਂਗੇ। ਦੇਖੋ, ਐਜੂਕੇਸ਼ਨ ਦੇ ਬਾਰੇ 'ਚ
हेल्थ दे बारे च जे कोई सरकार पहलों भी इदा ही हो रहा है जे कोई सरकार ये सोचेगी भी इनू मुनाफे का धंधा बनाया जाए जां इदां दा कोई साधन किया जाए भी सरकारी बजट बचे तो बच्चे पढ़ लैन जां हेल्थ की सहूलत दे दी जाए तो मैनू लगता इस तो माड़ी कोई नीति नहीं हो सकती। दूसरी गल देखो डॉक्टर साहब ने जिहड़ी गल कही है भी इहदे च भगवापन की जिहड़ी है शेड आउंदी है जे ये गल सच है मैं क्लीयर नहीं गा जे ये गल सच है तो इहदा मतलब यह है भी सरकार जदों सिक्ख्या नीति दे पुड़ी विच अपनी आइडियोलॉजी अपनी सोच ठोसन का यतन करेगी तो वह नीत बिल्कुल साफ हो जाती है निजीकरण केंद्रीकरण तो नाल ही जे उहदे च सियासत घड़ोसन का यतन किया तो फिर नीति कित्थे रहेगी। चलो एक होर छोटा जिहा वक्फा लवांगे वक्फे तों वापस आवांगे जी डी पी का किन्ना हिस्सा ही सिक्ख्या ते वरतदे हैगे आ सिक्ख्या ते लाउंदे हैगे आ ते इह नीति जी डी पी बारे किन्नी गल करदी हैगी आ सिक्ख्या दे बजट बारे असीं किन्नी गल करदे किन्ना सोचदे आ जदों असीं चोणां लड़दे आ जदों असीं वड्डे वड्डे ऐलान करदे आ दावे करदे आ सिक्ख्या सेध दी गल उन च घट हुंदी आ जो सिक्ख्या दा निजीकरण वल असी अगे वधदे होईए सिक्ख्या दे केंद्रीकरण लई अगे वधदे होईए फिर साडी नीति ते सवाल उठण लाजमी है कि जो नीति ते सवाल उठते आ जे सिक्ख्या ते सवाल उठते आ तां सवाल उठने लाजमी है कि नवी सिक्ख्या नीति नवा की है। वक्फे तो बाद वापस आके फिर ही सवाल पूछूंगा जरूर सवाल एक पूछना ही सवाल बड़ा सवाल असं ये पूछ रहे कौमी सिक्ख्या नीति का खरड़ा देश के सिक्ख्या ढांचे की कड़ी मुश्किल का हल कढ़ेगा। डॉक्टर गर्ग तुम अर्थचारे भी चंगी तरह समझते हो डॉक्टर गर्ग जी डी पी का कि हिस्सा असं हूँ ला रहे हैं यह नीति किन्ने हिस्से वाल जा रही है तो जे हिस्से वाल जा रही है तो कि साढ़े को उन्ने संसाधन है कि उन्ने साधन है स्रोत है जिन्होंने असं सिक्ख्या का वेट बढ़ा सकते। देखो इन्होंने जो सिक्ख्या का अज जो असी देखिए अज 2.7% जी डी पी का खर्च हो रहा है सिक्ख्या के उत्ते सरकारी सिक्ख्या का जो हिस्सा है तो उस 907 यूनिवर्सिटियां ने 50,000 कॉलेज है 14 लाख स्कूल है हाँ जी तो 30 करोड़ बच्चा पढ़ रहा है तो इन्हों की आपकी जवानी है कि 30% बच्चे ने जोड़े वो प्राइवेट स्कूलों पढ़ते हैं प्राइवेट हालांकि हायर एजुकेशन तो तकरीबन सारे प्राइवेट है जे तुसी पंजाब की गल मैं करके दिखावां तो पंजाब इंजीनियरिंग कॉलेज 266 ने तो उहदे चों 3 के 4 ने जिहड़े सरकारी ने नर्सिंग कॉलेजों का भी यही हाल है 150 दे विचों 3 सरकारी ने जे मैं पॉलीटैक्निक की गल करा तो 207 दे विचों तकरीबन 25 ने जिहड़े वो सरकारी ने सो इस करके जे असी देखिए बी एड कॉलेज जो मैं देखा तो 166 तकरीबन कहिंदे ने हुण शायद होर भी ज़्यादा होण हैं तो उहदे विचों 3 ने जिहड़े सरकारी ने सो जब मैं इस पासे यूनिवर्सिटियां दे विच भी जिन्नी फीस आ जां जो भी वह भी किस्म का प्राइवेट सिस्टम है चाहे सरकारी यूनिवर्सिटियां ने बाकी प्राइवेट बहुत ने तो इंजीनियरिंग की मैडिकल की मैडिकल के 2 कॉलेज ने बाकी सारे प्राइवेट ने सरकारी सिर्फ 2 ने सो डेंटल का कॉलेज भी 2 ही ने ते बाकी सारे प्राइवेट ने आयुर्वेद का 1 है बाकी सारे प्राइवेट ने सो जब मैं इस पासे नूं देखना इंजीनियरिंग इस नूं तो यह बहुता प्राइवेटाइजेशन पहला ही है हायर एजुकेशन क्योंकि हायर एजुकेशन का जिहड़ा बजट है वह बहुत 10वां हिस्सा टोटल बजट का जिहड़ा एजुकेशन का बजट है वह 10वां हिस्सा हायर एजुकेशन का जिहड़ी सरकार केंद्र सरकार है केंद्र सरकार ने 35,000 करोड़ तो लैके 50,000 करोड़ तक इहदा बच्चे विचाले बजट घूमता रहा है तो उहदे विच हुण इह कहिंदे ने वी असीं 10% असीं टोटल बजट का खर्च करदे आं ते असीं अगले 10 सालां च 1-1% वधा के 20% कर देना वो 20% भी जे कर देना उहदे विचों जिहड़ी गल मैं पहलां भी कही सी इक लफ्ज़ तुसीं जिहड़ा भगवान करन कहता उह थोड़ा जिहा कई वारी पोलीटिकली ज़्यादा अगले नूं हिट कर जांदा पर फैक्चुअल पोजिशन यह है कि जब तुसीं इह फैसला करदे आ कि असीं स्टेटां नूं बना देना पंगू सारी जो डॉक्टर साहब ने कहा अरविंदर जी ने भी तुसीं यूनीफॉर्मिटी की गल तुसीं जे देखो इक इलेक्शन इक फलाना सारा कुछ जे जोड़ के देखोगे तो भी हिंदुस्तान च सारों इको जी विद्या देनी है सारों के कॉलेज इको जे हो तो जी गल कही है वो खर्चा कितों हो गए खर्चा किमें कहें जी कोठारी कमीशन की भी गल इन्होंने करी है भी कोठारी कमीशन ने यह किया कोठारी कमीशन क्या 6% जी डी पी का खर्चना है पर उन्होंने साढ़े कई सिक्ख्या शास्त्री भी इस तरह इंटरप्रेट कर रहे हैं जिम्मे सरकार ने 6% खर्चना है जबकि वो उन्होंने डिफाइन कर कि जोड़ा मापे खर्चा करते हैं बच्चों के उत्ते फीस के वास्ते भी 6% शामिल जी डी पी का 6% करना ना कि सरकार ने करना उन्होंने डिफाइन करे कि मतलब उन्होंने आख्या भी मैं जे किसी ने दान करता वो नहीं पाँना जी दिहाड़ी का लॉस होया मैं वो नहीं पाँना जोड़ा बिल्डिंगा पैसा लगे मैं वही पा उन्होंने पूरा डिफाइन कराया होया सो इस तरह असी जब 6% या 8% की गल च ना भी जाइए वड्डी गल यह है कि एजुकेशन जी है यह आप ही इन्होंने कहा भी 1 रुपए लाए तो 10 रुपए की रिटर्न है ये रिपोर्ट के बच्चे है जे 10 रुपए की रिटर्न फिर एजुकेशन का खर्चा करना चाहिए खर्चा हो नहीं रहा मैं एक लाइन जी गल कहनी चाहना यही है भी ये सारी नीति
इस गल दी है भी जिन्ने क भी पैसे है ने वो पैसे भी प्राइवेट तक जाए जान दूजी आर्बिट्रीनेस आ जाए वो आर्बी मैं क्यों कहना ये तुम जॉइंट सैकटरी लैवल से लैटर एंट्री कर लो इतने भी कहता भी टीचर जो बंद कोई रिटायर ही उन्होंने भी ला लो पढ़ाने वास्ते फलाने भी ला लो कोई डिग्री की गल नहीं वो कैपेबिलिटी की गल है ये सारिया गल् हवा दिया गल् जिमें इन्होंने कहा हवा दिया गल् ने भी कोई क्वालिफिकेशन नहीं चाहिए असं असैस करा वो हिसाब से लाई जाओ प्रमोशन ईवन पहला चाहे वह जिनी मर्जी डिफेक्ट हो कहना प्रमोशन असं आपकी मैरिट के हिसाब से देवे जो नलायक उन्होंने जिन्होंने मर्जी जो मर्जी कर दो एजुकेशन का जोड़ा संघी ढांचा उन्होंने भी तोड़ दी है जोड़ा माड़ा मोटा चल रहा है मैं यही कहना वो चंगा उन्होंने भी तोड़ रही है कि ये जोड़ा कॉमन मैन है वो को डिग्री तक कागज तो हाथ च होगा पर जिमें 100 के नोट की वैल्यू नहीं हैगी इदा शायद वो कागज़ की वैल्यू नहीं है। डॉक्टर हरविंदर ये मनुखी वसलियां तरक्की बारे मंत्रालय ना बदल के सिक्ख्या मंत्रालय कर देना ये की बदल जूगा नहीं वो एक नाम बदलने की गल है इंजीनियर है इंजीनियरिंग कॉलेज चला जाऊगा तो उन्हें होर कुछ पढ़ने की लोड़ नहीं सिर्फ टेक्निकल विषय पढ़ूगा इन बदल के उन्हों नाल समाज बारे भाषा बारे साहित बारे सब पढ़ना चाहिए एक अच्छी गल है भी ब्रॉड बेस्ड जी एजुकेशन की गल इस नीति च की गई है। ठीक है दूसरी एक गल इस नीति च चंगी है की गई है भी वक् वक् तरीके नाल आपां जे आपां एजुकेशन छड़ती आ अठवीं जमात चों फेल हो गए स्कूल छड़ता तो वक्रे वक्रे एंट्री पॉइंट तो वक्रे वक्रे एग्जिट पॉइंट हो सकते हैं। बी ए करके भी मैं डॉक्टर बन सकता जरूरी नहीं कि डॉक्टर उ बनूगा जिन्हें 11वीं 12वीं तो ही उधर न तुरै से सो ये जी एक फलैक्सीबिलिटी की गल की गई एक चंकी गल है। दूजी गल जी इस नीति चंकी मैनू लगी आगी नैशनल रिसर्च फाउंडेशन इस तरह का ढांचा अगे नहीं है UGC सारे प्रोजेक्ट यूनिवर्सिटिया कॉलेजों को दिंदी है एक पूरी रिसर्च फाउंडेशन बनाने की गल की गई है जिदे खोज का काम कॉलेजों यूनिवर्सिटिया एक वक्रे ढंग होगा और वह फाउंडेशन उन्होंने वेखूगी उन्होंने फंड करेगी वो निगरानी करेगी। तीसरी गल मैं इस नीति चंकी लगी है कि बाइलिंगुअल जिहड़ी विज्ञान है विज्ञान की सिक्ख्या दो बोलियां च होवे कि यह नहीं भी पहलों असी 10वीं तक पंजाबी पढ़ा लिए मुड़ के 11वीं सीधा उन्होंने अंग्रेजी कर दिए उन्होंने 8वीं 9वीं तो ही पंजाबी हिंदी के नाल अंग्रेजी दी टर्मां अंग्रेजी पढ़ाउणा और दोवां बोलियां च पढ़ाउणा क्योंकि जमाना हुण नवां यह है कि एक तो वध भाषा बच्चे नूं आउणी चाहीदी है और उन्हूं भाषा बदलने च भी मुश्किल नहीं आउणी चाहीदी। सो तीन गल्लां मैनूं इस नीति च चंगीयां लगियां जदों मैं सारी नीति चलो ये भी चंगी गल हैगी जिहड़ा तीन भाषी फार्मूला हैगा उन्होंने एक जिहड़ा पहला ड्राफ्ट सीगा उन्होंने हिंदी वर्ड पा दिता तो वह मतलब बन गया कि भी तुसी हिंदी भी पढ़ोगे तो ये सानू पहले दिन तो ही पता है एक्चुअली तीन भाषी फार्मूले सदर्न स्टेट्स ने ना तो पहले मन्या सीगा वो दो भाषी फार्मूले फॉलो कर रही ने तो हुण इन्हें जदों उन्हें लिख दिता तो उन्होंने एकदम प्रोटेस्ट जो किया तो बाद फिर एक मजेदार गल है कि इन्हों पता सी कि भी इदा होना है क्योंकि कस्तूरी रंगन जी कहते हैं बिल्कुल अच्छा। मैं उन्होंने स्टेटमेंट ही बोल रहा वो ये कहते हैं कि असी ना जी ये स्टेटमेंट पहले एक बना लिया सी असी वेखते सी टेस्ट करते हैं वॉटर जो भी किए हो तो कहते जो उन्होंने किया असी दूजा जो ड्राफ्ट है अल्टरनेटिव ड्राफ्ट वो भी पहले ही तैयार करके सारी कमेटी के मैंबर तो साइन करवा के रख्या होया तो जदों इतराज होया आप दूजा कट के देता तो फिर उन्होंने पूछा भी ये तो पहले पता सी कहते नहीं मैंने इसरो तो ही पता कि भी हर प्लैन का एक ना बैकअप प्लैन होना होता तो मतलब ये इसरो तो जो नीति आई हैगी है साढ़े पलाड़ सिक्ख्या के पलाड़ सुधार दू भाई नहीं एक गल भी हम तुम जो गल छेड़ी ली है कस्तूरी रंगन जी ने कभी स्कूल कॉलेज यूनिवर्सिटी इंस्टीट्यूट कभी कितने नहीं पढ़ाया
ਫਿਰ ਤੁਸੀਂ ਤਾਂ ਹੀ ਹਵਾ ਚ ਕਹਿ ਰਹੇ ਹੋ। ਹਾਂ ਬਿਲਕੁਲ, ਕਿਤੇ ਨਹੀਂ ਦੱਸਣ ਕਿੱਥੇ ਪੜਾਇਆ, ਕਿਸੇ ਪ੍ਰੋਪਰ ਟੀਚਿੰਗ ਐਕਸਪੀਰੀਅੰਸ ਉਹਨਾਂ ਨੂੰ ਹੈ ਨਹੀਂ। ਤੇ ਮੈਂ ਇਸ ਗੱਲ ਤੋਂ ਬੜਾ ਹੈਰਾਨ ਹੈ ਕਿ ਉਹ, ਮੈਂ ਉਹਨਾਂ ਦੀ ਰਿਸਪੈਕਟ ਕਰਦਾ ਕਿਉਂਕਿ ਉਹ ਇਸਰੋ ਦੇ ਚੇਅਰਮੈਨ ਰਹੇ, ਉਹਨਾਂ ਨੇ ਸਾਨੂੰ ਰਾਕੇਟ ਸੈਟੇਲਾਈਟ ਬਣਾਇਆ, ਪਰ ਸਿੱਖਿਆ ਇੱਕ ਵੱਖਰਾ ਵਿਸ਼ਾ। ਗਰਗ ਸਾਹਿਬ, ਇਸ ਸਵਾਲ ਦਾ ਜਵਾਬ ਤੁਸੀਂ ਦੇ ਦਿਓ। ਨਹੀਂ, ਮੈਂ ਮੋਟੀ ਜੀ ਗੱਲ ਇਹ ਕਹਿਣਾ ਤਾਂ ਮੈਂ ਇਹ ਇਸ ਸਵਾਲ ਦਾ ਜਵਾਬ ਚਾਹੀਦਾ ਜਿਹੜਾ ਕਸਤੂਰੀ ਰੰਗਨ ਦੋਨੇ ਚ ਗੱਲ ਆ। ਹਾਂ, ਦੋਨੇ ਚ ਆ ਰਿਹਾ। ਪਹਿਲੀ ਗੱਲ, ਉਹਨਾਂ ਨੇ ਪੜ੍ਹਾਇਆ ਨਹੀਂ ਪੜ੍ਹਾਇਆ ਇਸਰੋ। ਵੈਸੇ ਇੱਕ ਮੰਨਿਆ ਜਾਂਦਾ ਵੀ ਜਿਹੜੇ ਇਸਰੋ 'ਚ ਜਾਂ DRDO 'ਚ ਕੰਮ ਕਰਦੇ ਨੇ ਉਹਨੂੰ ਰਿਸਰਚ ਐਕਸਪੀਰੀਅੰਸ ਕਰਕੇ ਯੂਨੀਵਰਸਿਟੀ ਪ੍ਰੋਫੈਸਰ ਲੱਗ ਵੀ ਸਕਦੇ ਨੇ ਅਤੇ ਕਈ ਲੱਗਦੇ ਵੀ ਨੇ। ਇੰਨੀ ਵੱਡੀ ਗੱਲ ਨਹੀਂ ਉਨੀ ਜਿੰਨੀ ਕਿ ਉਹਦੇ 'ਚ ਸਟੱਡੀ ਦੀ ਲੋੜ ਸੀ, ਜਿਹੜੀ ਉਹਨਾਂ ਨੇ ਉਹ ਸਟੱਡੀ ਨਹੀਂ, ਬਾਕੀ ਉਹ ਇਕੱਲੇ ਨਹੀਂ ਸੀਗੇ, ਉਹ ਚੇਅਰਮੈਨ ਜ਼ਰੂਰ ਨੇ, ਉਹਨਾਂ ਨਾਲ ਐਕਸਪਰਟ ਹੈਗੇ ਸੀ। ਇਹ ਗੱਲ ਨਹੀਂ, ਮੈਂ ਐਗਰੀ ਕਰਨ ਨੂੰ ਤਿਆਰ। ਕਮੇਟੀ ਨੇ ਬੜਾ ਕਰਿਆ, ਔਰ ਕਮੇਟੀ ਨੇ ਕਈ ਗੱਲਾਂ ਜਿਵੇਂ ਕਈ ਇਹਨਾਂ ਦੇ ਹਿਸਾਬ ਨਾਲ, ਮੈਨੂੰ ONDC ਜਿਹੜੀ ਨੈਸ਼ਨਲ ਰਿਸਰਚ ਫਾਊਂਡੇਸ਼ਨ ਦੀ ਗੱਲ ਹੈ, ਮੈਨੂੰ ਉਹ ਬਲਕਿ ਨੈਗੇਟਿਵ ਲੱਗੀ ਵੀ ਇੱਕ ਕੋਨਸਨਟ੍ਰੇਟ ਕਰਕੇ ਤੁਸੀਂ ਜਿੱਥੇ ਪੈਸਾ ਦੇਣਾ ਕਿਵੇਂ ਦੇਣਾ ਕੀ ਦੇਣਾ, ਹਰ ਚੀਜ਼ ਦੀ ਇੱਕ ਵੈਲਿਊਏਸ਼ਨ ਕਰਨੀ ਹੁੰਦੀ ਹੈ। ਸਾਰੀਆਂ ਰਿਸਰਚ ਜਿਹੜੀਆਂ ਨੇ ਇਹ ਹੋਣਗੀਆਂ, MCI DCI ਸਾਰੀਆਂ ਰੈਗੂਲੇਟਰੀ ਬਾਡੀ ਖਤਮ ਹੋਣਗੀਆਂ। ਪੜ੍ਹ ਕੇ ਦੇਖੋ ਤੁਸੀਂ, ਇੱਕ ਬੰਦਾ ਜਦ MBBS ਕਰੇਗਾ ਕਹਿੰਦੇ ਪਹਿਲੇ 2 ਸਾਲ ਉਹਨੂੰ ਸਾਰੀ ਪੜ੍ਹਾਈ, ਹੁਣ ਇੱਕ ਤੁਸੀਂ ਨਰਸਿੰਗ ਦਾ ਕੋਰਸ ਹੈ, ਇੱਕ ਨੇ ਫਾਰਮੇਸੀ ਕਰਨੀ ਹੈ, ਇੱਕ ਨੇ ਤੁਸੀਂ ਕੋਈ ANM ਦਾ ਕੋਰਸ ਕਰਨਾ, ਇੱਕ ਨੇ MBBS ਕਰਨੀ ਹੈ, ਇੱਕ ਨੇ ਆਯੁਰਵੇਦ ਕਰਨੀ ਹੈ। ਉਹਦੇ ਇੱਕ ਲੈਵਲ ਨੇ ਉਹਦੀ ਪੜ੍ਹਾਈ ਦਾ। ਜੇ ਅਸੀਂ ਆਖੇ ਆਯੁਰਵੇਦ ਦਾ, ਮੈਂ ਥੋੜ੍ਹੀ ਜਿਹੀ ਇੱਕ ਲਾਈਨ ਦੱਸਾਂਗਾ ਇਹਦੇ 'ਚ ਵੀ, ਇਹ ਕਹਿੰਦੇ ਆਯੁਰਵੇਦ ਵਾਲਾ ਜਿਹੜਾ ਉਹ ਐਲੋਪੈਥੀ ਪੜ੍ਹ ਸਕਦਾ ਹੈ, ਪੜ੍ਹ ਸਕਦਾ ਜੇ ਉਹ ਪੂਰੀ ਪੜ੍ਹਾਈ ਕਰੇ। ਉਹਨੂੰ ਕਹਿੰਦੇ 6 ਮਹੀਨਿਆਂ 'ਚ ਬ੍ਰਿਜ ਕੋਰਸ ਕਰਾ ਦਾਂਗੇ। ਇਹ ਉਹੀ ਜੀ ਗੱਲ ਹੈ ਜਿਵੇਂ ਕਹਿੰਦੇ ਵੀ ਕਿਸੇ ਮਰੇ ਦੇ ਉੱਤੇ ਨਾ ਜੇ ਤੁਸੀਂ ਉਹ ਕਰਨੇ ਨੇ ਵੀ ਨਾਲੇ ਪੰਡਿਤ ਨੂੰ ਬੁਲਾ ਲਓ, ਨਾਲੇ ਭਾਈ ਨੂੰ ਬੁਲਾ ਲਓ, ਨਾਲੇ ਮੁੱਲਾਂ ਨੂੰ ਬੁਲਾ ਲਓ, ਸਾਰੇ ਆਪਣਾ ਆਪਣਾ ਪਾਠ ਕਰ ਦੇਣ ਤਾਂ ਕਿ ਬਰਾਬਰ ਜਾ ਹੋ ਜੇ। ਸੋ ਇਹ ਜਿਹੜੀਆਂ ਇਹੋ ਜਿਹੀਆਂ ਗੱਲਾਂ ਕਹਿਣੀਆਂ ਨੇ ਕਿ ਅਸੀਂ 6 ਮਹੀਨੇ 'ਚ ਐਲੋਪੈਥੀ ਕਰ ਦਾਂਗੇ, ਅਸੀਂ ਇਹ ਇੱਕ ਹੋਰ ਜਿਹੜੀ ਇਹਨਾਂ ਨੇ ਬਿਲਕੁਲ ਟੋਟਲੀ, ਮੈਨੂੰ ਨਹੀਂ ਲੱਗਦਾ ਵੀ ਐਡੀ ਸਿਆਣੀ ਕਮੇਟੀ ਨੂੰ ਪਤਾ ਨਾ ਹੋਵੇ, ਬੰਦੇ ਵੈਲ ਮੀਨਿੰਗ ਨੇ, ਪਤਾ ਹੋਣ ਦੇ ਬਾਵਜੂਦ ਲਿਖਿਆ। ਇਹਨਾਂ ਨੇ ਕਿਹਾ ਜਿਹੜੀਆਂ ਇਹ ਕੌਂਸਲਾਂ ਸੀਗੀਆਂ, ਇਹ ਬਾਕੀ ਸਾਰੀਆਂ ਬਾਅਦ 'ਚ ਬਣੀਆਂ ਨੇ, ਮੈਡੀਕਲ ਦੀਆਂ ਕੌਂਸਲਾਂ ਵੀ ਪੁਰਾਣੀਆਂ ਨੇ, AITC ਵਗੈਰਾ ਐਜੂਕੇਸ਼ਨ ਜਿਹੜੀ ਹੈਗੀ ਆ ਉਹ ਸਾਰੀਆਂ ਬਾਅਦ 'ਚ ਬਣੀਆਂ ਨੇ ਐਨ ਟੀ। ਇਹਨਾਂ ਦੇ ਵਿੱਚ ਉਹਨਾਂ ਨੇ ਆਖਿਆ ਵੀ ਇਹਨਾਂ ਦਾ ਕੰਮ ਤਾਂ ਇਹ ਹੈ ਵੀ ਡਾਕਟਰੀ ਜਾਂ ਕਿੱਤਾ ਜਿਹੜਾ ਲਾਗੂ ਕਰਨਾ, ਮਰੀਜ਼ਾਂ ਨੂੰ ਦੇਖਣਾ, ਉਹਨੂੰ ਰੈਗੂਲੇਟ ਕਰਨ ਦਾ, ਜਦਕਿ ਇਹਨਾਂ ਦਾ ਮੁੱਖ ਕੰਮ ਸੀ ਜਿਹੜੀ ਉਹਦੀ ਟ੍ਰੇਨਿੰਗ ਨੂੰ ਰੈਗੂਲੇਟ ਕਰਨਾ। ਇਹ ਇੱਕ ਪਾਰਟ ਹੈ ਸਿਰਫ, ਇਸ ਪਾਰਟ ਦੇ ਉੱਤੇ ਇੱਕ ਮੈਡੀਕਲ ਐਥਿਕਸ ਦੀ ਗੱਲ ਹੈ। ਉਹਨਾਂ ਕੋਲ ਕੋਈ ਕਾਨੂੰਨ ਨਹੀਂ ਕਿ ਕਿਸੇ ਹਸਪਤਾਲ ਨੂੰ ਬੰਦ ਕਰ ਦੇਣ, ਪਰ ਉਹਨਾਂ ਕੋਲ ਕਾਨੂੰਨ ਹੈਗਾ ਕਿ ਮੈਡੀਕਲ ਕਾਲਜ ਨੂੰ ਬੰਦ ਕਰ ਦੇ। ਇਹ ਕਹਿ ਕੇ ਜੀ ਅਸੀਂ ਇਹ ਸਾਰੀਆਂ ਕੌਂਸਲਾਂ ਕਰ ਦਾਂਗੇ ਖਤਮ, ਸਾਰੇ ਕਾਲਜਾਂ ਨੂੰ ਇੱਕ ਵਾਰੀ ਪਰਮਿਸ਼ਨ ਲੈਣੀ ਪਏਗੀ, ਉਦੋਂ ਮੁੜ ਕੇ ਕਿਤੋਂ ਕੋਈ ਪਰਮਿਸ਼ਨ ਨਹੀਂ ਦੇਖਣੀ, ਜਿੰਨੇ ਮਰਜ਼ੀ ਉਹ ਕੋਰਸ ਸ਼ੁਰੂ ਕਰ ਲੈਣ, ਜਿੰਨੀਆਂ ਮਰਜ਼ੀ ਸੀਟਾਂ ਵਧਾ, ਬੇਲਗਾਮ ਹੋ ਜਾਣਗੇ, ਬੇਲਗਾਮ ਹੋ ਜਾਣਗੇ। ਹਾਂ ਹਾਂ, ਗੱਲ ਇਹਦੇ ਨਾਲ ਇੱਕ ਹੋਰ ਇਹ ਜੁੜਦੀ ਹੈ ਵੀ ਪਾਲਿਸੀ ਦੇ ਵਿੱਚ ਜਿਸ ਤਰ੍ਹਾਂ ਇਹਨਾਂ ਨੇ ਗੱਲ ਕੀਤੀ ਨਾ ਵੀ ਇਸ ਤਰ੍ਹਾਂ ਕਰਾ, ਇਹ ਕੋਰਸ ਬਣਾ ਰਹੀ ਹੈ, ਜਿਵੇਂ ਪਾਲਿਸੀ ਕਿਊਰੀਕੁਲਮ ਨਹੀਂ ਬਣਾਉਂਦੀ ਹੁੰਦੀ, ਇਹ ਪਾਲਿਸੀ ਡਾਕੂਮੈਂਟ ਦੀ ਜਿਹੜੀ ਨੋਇਤ ਹੈ ਉਹਦੇ 'ਚ ਕਈ ਕਿਸਮ ਦੀਆਂ ਡਿਟੇਲ, ਇੱਥੇ ਜੀਵਨੀਆਂ ਵੀ ਦੱਸੀਆਂ ਕਿਹੜੀਆਂ ਪੜ੍ਹਾਈਆਂ ਜਾਣਗੀਆਂ, ਫਲਾਣੇ ਪੜ੍ਹਾ ਜਾਣਗੇ, ਇਹ ਕੰਮ ਨਹੀਂ ਹੁੰਦਾ ਪਾਲਿਸੀ ਮੇਕਰ ਦਾ, ਉਹ ਉਹਦਾ ਹੁੰਦਾ ਜਿਹਨੇ ਕੋਰਸ ਬਣਾਉਣੇ, ਸਿਲੇਬਸ ਬਣਾਉਣਾ। ਪੁਰੀ ਸਾਹਿਬ, ਮੈਂ ਇੱਕ ਬ੍ਰੇਕ ਲੈਣਾ, ਬ੍ਰੇਕ 'ਤੇ ਆਉਂਦਾ ਪਹਿਲਾਂ ਇੱਕ ਟਿੱਪਣੀ ਤੁਹਾਡੇ ਚਾਹੁੰਦਾ, ਨੈਸ਼ਨਲ ਰਿਸਰਚ ਫਾਊਂਡੇਸ਼ਨ ਜਿਹੜੀ ਇਹਨਾਂ ਟਿੱਪਣੀ ਕੀਤੀ, ਗਰਗ ਸਾਹਿਬ ਨੇ ਉਹਦਾ ਜਵਾਬ ਦੇ ਦਿਓ। ਨਹੀਂ, ਮੈਂ ਐਕਚੁਅਲੀ ਜਿਹੜਾ, ਮੈਨੂੰ ਇੰਝ ਲੱਗਦਾ, ਮੈਂ ਇਹਨੂੰ ਇੱਕ ਹੋਰ ਪੁਆਇੰਟ ਆਫ ਵਿਊ ਦੇਖਦਾ ਵੀ ਜੇ ਕੋਈ ਫੰਡ 0.002% ਆਫ ਦਾ GDP ਜੇ ਉਹ ਰਿਸਰਚ ਲਈ ਵੱਖਰਾ ਰੱਖਣ ਦੀ ਮਨ ਬਣਾਉਂਦੇ ਨੇ ਤੇ ਮੈਂ ਉਹਦਾ ਵੈਲਕਮ ਕਰਦਾ। ਬਾਕੀ ਜਿਹੜੇ ਮੈਥਡੋਲੋਜੀ ਹੈ ਉਹਦਾ ਮੈਨੂੰ ਨਹੀਂ ਪਤਾ ਅਜੇ ਕਿ ਵੀ ਉਹਦੇ ਨਾਲ ਚੰਗਾ ਰਿਸਰਚ ਯੂਨੀਵਰਸਿਟੀ ਨਾਲ ਸਟੱਡੀ ਵੀ ਕਰਾਉਗੀ ਹੈ ਜੀ, ਰਿਸਰਚ ਯੂਨੀਵਰਸਿਟੀ ਬਿਲਕੁਲ ਜੀ ਬਿਲਕੁਲ ਸਟੱਡੀ ਕਰਾਉਗੀ, ਰਿਸਰਚ ਯੂਨੀਵਰਸਿਟੀ ਹੈ ਪਰ ਉਹਦਾ ਫੋਕਸ ਜ਼ਿਆਦਾ ਰਿਸਰਚ ਤੇ ਰਹੇਗਾ, ਫੋਕਸ ਰਹੇਗਾ ਟੀਚਿੰਗ ਵੀ ਕਰਾਉਗੀ, ਨਾਲ ਸਟੱਡੀ ਕਰਾਉਗੀ, ਟੀਚਿੰਗ ਦਾ ਜਿਹੜਾ ਹੈਗਾ ਉਹ ਟੀਚਿੰਗ, ਉਹ ਇਹਨਾਂ ਗੁਣਵੱਤਾ ਵਧੂਗੀ ਪੜ੍ਹਾਈ ਦੀ, ਬਿਲਕੁਲ ਵਧੇਗੀ, ਠੀਕ ਹੈ, ਕਿਉਂਕਿ ਰਿਸਰਚ ਔਰ ਟੀਚਿੰਗ ਇਹਨਾਂ ਦੋਵਾਂ ਦਾ ਤਾਲਮੇਲ ਜਿਹੜਾ ਬਹੁਤ ਜ਼ਰੂਰੀ ਹੈ। ਠੀਕ ਹੈ, ਇੱਕ ਹੋਰ ਛੋਟਾ ਜਿਹਾ ਵਕਫਾ ਲਵਾਂਗੇ, ਆਖਰੀ ਹਿੱਸੇ ਵਿੱਚ ਅਸੀਂ ਆਵਾਂਗੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਿੱਖਿਆ ਤੰਤਰ ਨੂੰ ਸਮਝਣ ਦੀ ਜਿਹੜੀ ਸਾਡੀ ਨੀਤੀ ਹੈ ਕੀ ਹੈ ਉਸ ਨੂੰ ਅਸੀਂ ਹੋਰ ਬਿਹਤਰ ਤਰੀਕੇ ਨਾਲ ਸਮਝ ਸਕੀਏ। ਜਿਹੜੇ ਸਾਡੇ ਵਿਦਵਾਨ ਇੱਥੇ ਬੈਠੇ ਹੈਗੇ ਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਅੱਗੇ ਸਵਾਲ ਇਹੋ ਜਿਹੇ ਰੱਖੇ ਜਾਣ ਜਿਹੜੇ ਉਹ ਸੌਖੀ ਭਾਸ਼ਾ ਦੇ ਵਿੱਚ ਤੁਹਾਨੂੰ ਸਮਝਾ ਸਕਣ। ਵੈਸੇ ਅਸੀਂ ਵੀ ਇਹਨਾਂ ਤੋਂ ਅੱਜ ਸਿੱਖ ਰਹੇ ਹੈਗੇ ਹਾਂ। ਨਵੀਂ ਸਿੱਖਿਆ ਨੀਤੀ ਤੋਂ ਸਾਡਾ ਸਿਆਸੀ ਸਿਸਟਮ ਆ, ਜਿਹੜਾ ਸਾਡਾ ਪੋਲੀਟੀਕਲ ਸਿਸਟਮ ਹੈਗਾ, ਜਿਹੜਾ ਸਾਡਾ ਐਜੂਕੇਸ਼ਨ ਸਿਸਟਮ ਹੈਗਾ, ਉਹ ਕਿੰਨਾ ਸਿੱਖੇਗਾ, ਸਵਾਲ ਉਹਨਾਂ 'ਤੇ ਹੈਗੇ। ਬ੍ਰੇਕ ਤੋਂ ਵਾਪਸ ਆ ਕੇ ਆਖਰੀ ਹਿੱਸੇ ਵਿੱਚ ਪੁੱਛੂੰਗਾ ਜ਼ਰੂਰ। ਸਵਾਲ ਇੱਕੋ ਪੁੱਛ ਰਹੇ, ਵੱਡਾ ਸਵਾਲ ਅਸੀਂ ਇਹ ਪੁੱਛ ਰਹੇ, ਕੌਮੀ ਸਿੱਖਿਆ ਨੀਤੀ ਦਾ ਖਰੜਾ ਦੇਸ਼ ਦੇ ਸਿੱਖਿਆ ਢਾਂਚੇ ਦੀ ਕਿਹੜੀ ਮੁਸ਼ਕਲ ਦਾ ਹੱਲ ਕੱਢੇਗਾ? ਤਰਲੋਜ ਸਿੰਘ ਜੀ, ਆਖਰੀ ਕਮੈਂਟ ਤੁਹਾਡੇ ਚਾਹੀਦੇ ਆ। ਡਰੋਪ ਆਊਟ ਬਹੁਤ ਹੋ ਰਿਹਾ, ਬੱਚੇ ਜਿਹੜੇ ਵਿੱਚ ਪੜ੍ਹਾਈ ਛੱਡ ਦਿੰਦੇ ਹੈਗੇ ਆ, ਇਹ ਸਿੱਖਿਆ ਨੀਤੀ ਕਹਿੰਦੀ ਹੈਗੀ ਆ ਕਿ ਉਹਨਾਂ ਨੂੰ ਸਿੱਖਿਆ ਨਾਲ ਮੁੜ ਜੋੜਨਾ ਹੈਗਾ, ਸਾਡਾ ਟੀਚਾ ਹੈਗਾ ਉਹਨਾਂ ਨੂੰ ਉੱਚ ਸਿੱਖਿਆ ਵੱਲ ਲੈ ਕੇ ਜਾਣਾ ਹੈਗਾ, ਜਿਹੜੀਆਂ ਸਹੂਲਤਾਂ ਉਹਨਾਂ ਨੂੰ ਚਾਹੀਦੀਆਂ, ਇਹ ਸਿੱਖਿਆ ਨੀਤੀ ਕਹਿੰਦੀ ਆ ਕਿ
ਇਹ ਨੀਤੀ ਉਹਨਾਂ ਨੂੰ ਕੀ ਦਊਗੀ, ਗੱਲ ਉਹਦੇ 'ਤੇ ਕਰਨ ਵਾਲੀ ਹੈ। ਮਤਲਬ ਬੱਚੇ ਸਕੂਲ ਛੱਡ ਜਾਂਦੇ ਨੇ, ਬਿਲਕੁਲ ਛੱਡ ਜਾਂਦੇ ਨੇ, ਪਰ ਜਿਹੜੀ ਇਹ ਨੀਤੀ ਦੱਸਦੀ ਹੈ, ਨੀਤੀ ਇਹ ਦੱਸਦੀ ਹੈ ਵੀ ਖਜ਼ਾਨੇ 'ਤੇ ਤਾਲਾ ਲਾ ਲੈਣਾ, ਉਹਦੀ ਸੰਗੀ ਘੁੱਟ ਦੇਣੀ ਹੈ ਜਿੰਨੀ ਘੁੱਟੀ ਜਾ ਸਕੀ, ਅਤੇ ਦੇਖਣਾ ਹੈ ਵੀ ਪ੍ਰਾਈਵੇਟ ਕਿਹੜੇ ਅਦਾਰੇ ਜਿਹੜੇ ਹੈ ਉਹ ਗਰੀਬਾਂ ਦੀ ਜਾਂ ਉਹ ਐਜੂਕੇਸ਼ਨ ਦੀ ਬਾਂਹ ਫੜਨਗੇ। ਇੱਕ ਤਾਂ ਸਵਾਲ ਇਹ ਹੈ, ਦੂਸਰੀ ਜਿਹੜੀ ਗੱਲ ਸਭ ਤੋਂ ਵੱਡੀ ਗੱਲ ਜਿਹੜੀ ਹੈ, ਜੇ ਮੈਂ ਪੰਜਾਬ 'ਤੇ ਆਵਾਂ, ਕੇਪੀ ਜੀ, ਜਦੋਂ ਐਜੂਕੇਸ਼ਨ ਦੀ ਗੱਲ ਆਉਂਦੀ ਹੈ ਘੱਟੋ ਘੱਟ ਉਦੋਂ ਜਿਹੜੇ ਸਿਆਸੀ ਇਹਨਾਂ ਨੇ ਜੁਗਾੜ ਫਿੱਟ ਕਰਨੇ ਹੁੰਦੇ ਆ ਜਾਂ ਭਾਈ ਭਤੀਜਾ ਵਾਦ ਕਰਨਾ ਹੁੰਦਾ ਆ, ਘੱਟੋ ਘੱਟ ਉਹ ਛੱਡਣ ਦੀ ਲੋੜ ਹੈ। ਜਦੋਂ ਤੁਸੀਂ ਐਜੂਕੇਸ਼ਨ ਪੰਜਾਬ ਸਕੂਲ ਐਜੂਕੇਸ਼ਨ ਦਾ ਜਿਹੜਾ ਚੇਅਰਮੈਨ ਜਦੋਂ ਲਾਉਣਾ ਹੈ ਤਾਂ ਮੈਰਿਟ ਕੀ ਚਾਹੀਦੀ ਹੈ ਵੀ ਜਿਹਨੂੰ ਅੱਖਾਂ ਮੀਟ ਕੇ ਪੰਜਾਬ ਦਾ ਸਾਰਾ ਕੁਛ ਹੀ ਦਿਸੇ ਵੀ ਕੀ ਸਿੱਖਿਆ ਦਾ ਕੀ ਸਿਸਟਮ ਹੈ, ਇੱਥੇ ਦੇ ਬੱਚਿਆਂ ਦੀ ਕੀ ਪੁਜੀਸ਼ਨ ਹੈ, ਕੀ ਬੋਧਕ ਉਹਨਾਂ ਦਾ ਆਧਾਰ ਹੈ। ਜਦੋਂ ਤੁਸੀਂ ਉਹਦੀ ਥਾਂ 'ਤੇ ਇਹ ਦੇਖਣਾ ਵੀ ਫਲਾਣਾ ਜਿਹੜਾ ਆ ਇਹ ਫਲਾਣੇ ਮੰਤਰੀ ਦੇ ਨੇੜੇ ਆ, ਫਲਾਣਾ ਜਿਹੜਾ ਆ ਇਹ ਜ਼ਿਆਦਾ ਕਮਾਈ ਕਰਕੇ ਦੇ ਸਕਦਾ ਕਿਉਂਕਿ ਇੱਥੇ ਕਮਾਈ ਦੇ ਸਾਧਨ ਬਹੁਤ ਆ, ਅਤੇ ਫਿਰ ਬੱਚੇ ਐਜੂਕੇਸ਼ਨ ਕੀ ਕਰੂਗੀ। ਜੇ ਦੇਖੋ ਆਹ ਜਿਹੜੀ ਨੀਤੀ ਬਣੀ, ਮੈਨੂੰ ਲੱਗਦਾ ਵੀ ਜਿਵੇਂ ਆਪਾਂ ਡਿਸਕਸ ਕਰ ਰਹੇ ਹਾਂ, ਜੇ ਬੜੇ ਖੁੱਲ੍ਹੇ ਮਨ ਨਾਲ ਇਹ 'ਤੇ ਡਿਸਕਸ਼ਨ ਹੋਵੇ, ਘੱਟੋ ਘੱਟ ਤਾਂ ਇਹ ਤਾਂ ਹੈਗਾ ਨਾ ਵੀ 33 ਸਾਲ ਬਾਅਦ ਆਈ, ਅੱਜ ਦੇ ਯੁੱਗ ਨੂੰ ਆਧਾਰ ਬਣਾ ਕੇ ਕੀਤੀ, ਕਿਤੇ ਇਹ ਵੀ ਲਿਖਿਆ ਵੀ ਟੈਕਨੋਲੋਜੀ ਦੇ ਆਧਾਰਿਤ ਹੋਏਗੀ ਐਜੂਕੇਸ਼ਨ, ਵੋਕੇਸ਼ਨਲ ਦੇ ਆਧਾਰਿਤ ਹੋਏਗੀ। ਸੋ ਇਹ ਗੱਲਾਂ ਦੇ ਨਾਲ ਦੇ ਨਾਲ ਜੇ ਤੁਸੀਂ ਨਾਲ ਇਹ ਸਰੋਤ ਦਿਓਗੇ ਵੀ ਜਿਹੜਾ ਇੱਕ ਝੁੱਗੀ 'ਚ ਵੀ ਬੱਚਾ ਆ ਉਹਨੂੰ ਵੀ ਸਕੂਲ 'ਚ ਆਉਣ ਦਾ ਸਾਧਨ ਦਿੱਤਾ ਜਾਊਗਾ, ਕਾਮਯਾਬ ਤਾਂ ਤਾਂ ਹੀ ਆ, ਬਾਕੀ ਨੀਤੀ ਦਾ ਫਾਇਦਾ ਕੀ ਹੈ? ਠੀਕ ਹੈ ਅਰਵਿੰਦ ਸਾਹਿਬ, ਇੱਕ ਤੁਸੀਂ ਗੱਲ ਕੀਤੀ ਸੀ ਡਾਕਟਰ ਅਰਵਿੰਦ ਕਿ 3ਜੀ ਜਮਾਤ ਤੋਂ ਬਾਅਦ 2 ਹੋਰ ਭਾਰਤੀ ਭਾਸ਼ਾਵਾਂ ਦੀ ਤੁਸੀਂ ਗੱਲ ਕੀਤੀ ਸੀਗੀ। ਇੱਕ ਪਾਸੇ ਇਹ ਨੀਤੀ ਕਹਿ ਰਹੀ ਹੈ ਸਕੂਲੀ ਸਿੱਖਿਆ ਸਿਲੇਬਸ ਦੇ ਬੋਝ ਨੂੰ ਘੱਟ ਕਰਨਾ, ਦੂਜੇ ਪਾਸੇ ਭਾਸ਼ਾ ਵਾਲਾ ਬੋਝ ਵਧਾਇਆ ਜਾ ਰਿਹਾ ਹੈ, ਦੋ ਚੀਜ਼ਾਂ ਮੈਨੂੰ। ਸਿਰਫ ਭਾਸ਼ਾ ਵਾਲਾ ਨਹੀਂ ਵਧਾਇਆ ਜਾ ਰਿਹਾ, ਮਸਲਾ ਇਹ ਆ ਕਿ ਜਿਹੜੀ ਐਜੂਕੇਸ਼ਨ ਸਾਈਕੋਲੋਜੀ ਦੇ ਇਹਨਾਂ ਨੇ ਤੱਥ ਦਿੱਤੇ ਆ ਵੀ ਬੱਚਾ ਤਿੰਨ ਬੋਲੀਆਂ ਇਕੱਠੀਆਂ ਸਿੱਖਣ ਨਾਲ ਉਹਦੇ 'ਤੇ ਕੋਈ ਲੋਡ ਨਹੀਂ ਪੈਂਦਾ। ਦੇਖੋ ਇੱਕ ਹੱਦ ਤੱਕ ਉਹ ਸਾਈਕੋਲੋਜੀ ਦੀਆਂ ਫਾਈਂਡਿੰਗਸ ਠੀਕ ਨੇ, ਅੱਛਾ, ਪਰ ਜੋ ਸਾਡੀ ਰਿਐਲਿਟੀ ਹੈ ਜਿਹੜੀ ਮੈਂ ਤੋਂ ਪਹਿਲਾਂ ਗੱਲ ਦੱਸੀ ਕਿ ਬੱਚਾ ਤਾਂ 35 ਊੜਾ ਜਿਹੜਾ ਸਿੱਖਣ 'ਚ ਉਹਨੂੰ ਮੁਸ਼ਕਿਲ ਆ ਰਹੀ ਹੈ, ਉਹਨੂੰ ਤੁਸੀਂ ਤਿੰਨ ਬੋਲੀਆਂ ਇਕੱਠੀਆਂ ਸਿਖਾਓਗੇ ਅਤੇ ਇਹਦੇ ਮਸਲੇ ਨੂੰ ਵਿਚਾਰਨ ਦੀ ਲੋੜ ਹੈ, ਜਿਹਨੂੰ ਡੂੰਘੇ ਢੰਗ ਨਾਲ ਇਹ ਨੀਤੀ ਨਹੀਂ ਵਿਚਾਰਦੀ। ਦੂਸਰੀ ਗੱਲ ਜਿਹੜੀ ਇਹਦੇ ਨਾਲ ਜੁੜਦੀ ਆ ਕਿ ਪਹਿਲੇ ਸਾਲਾਂ 'ਚ ਬੱਚੇ ਨੂੰ ਸਿੱਧੇ ਤੌਰ 'ਤੇ ਨਹੀਂ ਪੜ੍ਹਾਉਣਾ ਚਾਹੀਦਾ, ਐਜੂਕੇਸ਼ਨ ਸਾਈਕੋਲੋਜਿਸਟ ਨੇ ਸਾਬਤ ਕਰਤਾ ਵੀ ਬੱਚੇ ਨੂੰ ਪਹਿਲੇ ਉਹਦੀ ਡਿਵੈਲਪਮੈਂਟ ਹੋਣ ਦਿਓ, ਅਤੇ ਜਿਹੜਾ ਇਹ 3ਜੀ ਜਮਾਤ 'ਚੋਂ ਬੱਚੇ ਨੂੰ ਸਕੂਲ 'ਚ 1-2 ਅਤੇ ਗਿਣਤੀ ਅਤੇ ਅਲਫਾਬੈਟ ਉਹ ਕੰਟਰਡਿਕਟਰੀ ਹੈ। ਫਿਰ ਇਹ ਕਹਿੰਦੇ ਆ ਇੱਕ ਵਿੱਚ ਤੱਥ ਆ ਵੀ 85% ਮੈਂਟਲ ਡਿਵੈਲਪਮੈਂਟ 8 ਸਾਲ ਤੱਕ ਹੋ ਜਾਂਦੀ ਹੈ, ਨਾ ਉਹਦੀ ਕੋਈ ਰੈਫਰੈਂਸ ਦਿੱਤੀ ਹੈ, ਨਾ ਇਹ ਦੱਸਿਆ ਵੀ ਇਹ ਕਿਹੜੇ ਸਾਈਕੋਲੋਜਿਸਟ ਮੁਤਾਬਕ ਆ। ਇਸ ਤਰ੍ਹਾਂ ਤੱਥ ਉਹਨਾਂ ਨੇ ਕੋਟ ਕੀਤੇ ਵੀ ਜਿਵੇਂ ਇਹ ਸਾਰੀਆਂ ਗੱਲਾਂ ਸਿੱਧੀਆਂ ਸਿੱਧੀਆਂ ਸੱਚ ਹੋਣ, ਉਹਨੂੰ ਇਹਨਾਂ ਨੇ ਆਧਾਰ ਬਣਾ ਲਿਆ। ਮੈਂ ਆ ਰਿਹਾ ਗਰਗ ਸਾਹਿਬ ਨੂੰ ਪਤਾ ਲੱਗ ਗਿਆ ਕਿ ਮੇਰੇ ਵਾਲਾ ਸਵਾਲ ਆ ਗਿਆ। 8 ਸਾਲ ਤੱਕ 85%, ਮੈਨੂੰ ਤਾਂ ਗਰਗ ਸਾਹਿਬ 90% ਕਹਿਣਗੇ। ਨਹੀਂ, ਉਹ 90%, ਬਲਕਿ ਮੈਂ ਤਾਂ ਇਹ ਕਹਿੰਦਾ ਵੀ 3 ਸਾਲ ਤੱਕ ਜਿਹੜਾ ਬ੍ਰੇਨ ਹੈ ਇਹ ਅਸਲ 'ਚ ਇਹਨਾਂ ਨੇ ਕਹਿਤਾ ਵੀ ਦਿਮਾਗ ਇੱਕ ਔਰਗਨ ਹੈ, ਔਰਗਨ ਦੇ ਤੌਰ 'ਤੇ 3 ਸਾਲ ਤੱਕ ਜਿਹੜੀ ਆ ਸਾਡੀ ਖੋਪੜੀ ਹੈ, ਜਿਹਦੀ ਸਰਕਮਪ੍ਰਿਧੀ ਅਸਾਂ ਬਣ ਕੇ ਦੇਖੀਏ ਅਤੇ ਤੁਹਾਡੀ ਮੇਰੇ ਇਹਨਾਂ ਦੀ ਮੇਰੀ, ਇਹ 54 ਅਤੇ 55 ਸੈਂਟੀਮੀਟਰ ਹੈ। ਜਦ ਬੱਚਾ ਜੰਮਦਾ ਉਹਦੀ 33 ਹੁੰਦੀ ਹੈ, 1 ਮਹੀਨੇ ਬਾਅਦ ਉਹ 36 ਹੋ ਜਾਂਦੀ ਹੈ, ਫਿਰ 6 ਮਹੀਨਿਆਂ ਦੇ 3 ਮਹੀਨਿਆਂ 'ਚ ਉਹਦੀ 39 ਹੋ ਜਾਂਦੀ ਹੈ, ਸਾਲ ਦੇ ਵਿੱਚ ਉਹ 42 ਹੋ ਜਾਂਦੀ ਹੈ, ਸੋਰੀ 6 ਮਹੀਨਿਆਂ 'ਚ ਸਾਲ 'ਚ ਉਹ 45 ਹੋ ਜਾਂਦੀ ਹੈ, ਦੂਜੇ ਸਾਲ 'ਚੋਂ 47.5 ਹੋ ਜਾਂਦੀ, ਤੀਜੇ ਸਾਲ 'ਚੋਂ 50 ਹੋ ਜਾਂਦੀ ਹੈ, ਉਦੋਂ ਬਾਅਦ ਤੋਂ 4-5 ਸੈਂਟੀਮੀਟਰ ਹੀ ਵੱਧਦੀ ਹੈ। ਸੋ ਉਹਦੇ ਨਾਲ ਬ੍ਰੇਨ ਤਾਂ ਗਰੋ ਹੋ ਰਿਹਾ, ਪਰ ਉਹਦੀ ਇੰਟੈਲੀਜੈਂਸ ਗਰੋ ਹੋ ਰਹੀ ਉਹ ਨਹੀਂ ਹੈ, ਬ੍ਰੇਨ ਤਾਂ ਇੱਕ ਇੰਸਟੀਟਿਊਟ ਹੈ। ਸੋ ਇਹਨਾਂ ਨੇ ਉਸ ਨੂੰ ਗਲਤ ਰੈਫਰੈਂਸ ਦੇ ਕੇ ਵੀ 8 ਸਾਲ ਤੱਕ ਉਹਦੀ ਸਾਰੀ 8 ਸਾਲ ਤੱਕ ਜੇ ਸਾਰਾ ਕੁਝ ਜਬਰਦਸਤ ਹੁੰਦਾ ਫਿਰ ਤਾਂ ਗੱਲ ਹੀ ਖਤਮ ਹੋ ਗਈ, ਫਿਰ ਤਾਂ ਪੜ੍ਹਾਈ ਦੀ ਲੋੜ ਹੀ ਨਹੀਂ ਹੈ, ਸਭ ਕੁਝ ਹੋ ਗਿਆ। ਸੋ ਇਹ ਸਾਰੀ ਇਹ ਵਿਹਾਰਕ ਨਹੀਂ, ਦਿਮਾਗ ਨੂੰ ਬਾਰੋ ਬਾਰੋ ਮਿਲ ਰਿਹਾ, ਨਹੀਂ ਇਹ ਵਿਹਾਰਕ ਨਹੀਂ ਲੱਗਦੀ, ਨਾ ਤਾਂ ਦਿਮਾਗ ਦੀ ਵੀ ਦਿਮਾਗ ਦੀ ਗਰੋਥ ਦੱਸਦੀ ਹੈ, ਕਿਉਂਕਿ 8 ਸਾਲ ਤੱਕ 85% ਨਹੀਂ, ਉਹ ਤਾਂ 3 ਸਾਲ 'ਤੇ ਹੋ ਜਾਂਦਾ 90%, ਅਤੇ ਨਾ ਇਹ ਦੱਸਦੀ ਆ ਵੀ ਉਹਦੀ ਦਿਮਾਗ ਜਿਹਨੂੰ ਆਪਾਂ ਬੌਧਿਕਤਾ ਕਹਿੰਦੇ ਹਾਂ, ਨਾ ਇਹ ਬੌਧਿਕਤਾ ਦੀ ਇੰਟੈਲੀਜੈਂਸ ਦੀ ਗੱਲ। ਮੈਂ ਇਹ ਕਹਿਣਾ ਚਾਹੁੰਦਾ ਵੀ ਇਹਨਾਂ ਕੋਰਟ ਹੀ ਨਹੀਂ ਕਿਹਾ ਵੀ ਕਿਹਦੇ ਮੁਤਾਬਕ, ਕਿਹੜੀ ਕਿਤਾਬ ਮੁਤਾਬਕ, ਇਹਨਾਂ ਨੇ ਕਿਹਾ ਵੀ ਅਸੀਂ ਕਿਹਦੇ ਮੁਤਾਬਕ। ਜਦ ਤੁਸੀਂ ਇਹੀ ਜੀ ਪਾਲਸੀ, ਦੂਜੀ ਗੱਲ ਇਹਨਾਂ ਨੇ ਬਿਲਕੁਲ ਠੀਕ ਕਹੀ ਹੈ, ਇਹ ਨਾ ਪਾਲਸੀ, ਜਦ ਤੁਸੀਂ ਨੀਤੀ ਤੈਅ ਕਰਦੇ ਹੋ ਤੁਸੀਂ ਬਰੀਕੀ ਨਹੀਂ ਤੈਅ ਕਰਦੇ, ਨੀਤੀ ਅਤੇ ਬਰੀਕੀ 'ਚ ਇਹੀ ਫਰਕ ਹੈ। ਈਵਨ ਕਾਨੂੰਨ ਬਣਾਉਂਦੇ ਨੇ ਉਹਦੇ ਬਾਅਦ 'ਚੋਂ ਉਹਦੇ ਰੂਲ ਬਣਦੇ ਨੇ, ਉਹ ਮੋਟੀ ਗੱਲ ਸਟੇਟਮੈਂਟ ਹੁੰਦੀ ਹੈ। ਜੇ ਐਂ ਸਭ ਕੁਝ ਤੈਅ ਕਰਨਾ ਹੁੰਦਾ ਤਾਂ ਹਿੰਦੁਸਤਾਨ ਦਾ ਕਾਨਸਟੀਟਿਊਸ਼ਨ ਕੋਈ ਮੇਰੇ ਖਿਆਲ 20-25 ਹਜ਼ਾਰ ਪੇਜ ਦਾ ਚਾਹੀਦਾ ਸੀ, ਨਹੀਂ ਨਾਲੇ ਸਿੱਧੀ ਪ੍ਰਧਾਨ ਮੰਤਰੀ ਦੇ ਥੱਲੇ ਲਿਆਂਦੀ ਜਾਂਦੀ ਹੈ। ਜਿਹੜੀ ਮੈਂ ਦੂਜੀ ਗੱਲ ਕਹਿਣਾ, ਪਰ ਇਹਨਾਂ ਨੇ ਇੱਕ ਗੱਲ ਜਿਹੜੀ ਕਿਵੇਂ ਗੋਲ ਕਿਵੇਂ ਕਰੀ ਹੈ, ਇਹ ਸਾਹਮਣੇ ਦਿਖਦਾ ਹੈ
कि भी तुसी जी हुण की कहता कि चार साल का इंटैग्रेटिड कोर्स होएगा बी एड का मास्टर वास्ते सारे एको जे मास्टर होणगे सबजैक्ट वाइज एक्सपर्ट होणगे इहदे नाल खर्चे भी वधणगे ते आउटपुट पहिलां भी सानूं पता अजिही हैगी है ICDS ਨੂੰ ਉਹ ਜੀ ਪਰ ਮੈਂ ਤੇ ਇਸ ਚੀਜ਼ ਨੂੰ ਵੀ ਵੈਲਕਮ ਕਰਦਾ ਕਿ ਜਿਹੜੇ ਛੋਟੇ ਜਮਾਤਾਂ ਨੂੰ ਪੜਾਉਣ ਵਾਲੇ ਟੀਚਰਾਂ ਸੀ ਕਹਿੰਦੇ ਵੀ ਉਹਨਾਂ ਨੂੰ ਘੱਟ ਸਿੱਖਿਆ ਦੀ ਲੋੜ ਆ ਉਹਨਾਂ ਨੂੰ ਸਗੋਂ ਵੱਧ ਪੜ੍ਹੇ ਲਿਖਿਆਉਣ ਦੀ ਲੋੜ ਮੈਂ ਜਿਹੜੀ ਗੱਲ ਤਿਆਰ ਰਿਹਾ ਉਹ ਹੋਰ ਆ ਰਿਹਾ ਉਹ ਇਹ ਕਹਿ ਕੇ ਕੰਪਲੈਕਸ ਸਕੂਲ ਡਿਵੈਲਪ ਕਰਨੇ ਨੇ ਨੋ ਡਾਊਟ ਕੰਪਲੈਕਸ ਸਕੂਲ ਤੋਂ ਬਗੈਰ ਨਹੀਂ ਸਰਦਾ ਜਿਹੜਾ ਤੁਸੀਂ ਕਿਹਾ ਸੀ ਉਹ ਇਹਨਾਂ ਨੇ ਕਿਹਾ ਇਹਦੇ ਵਿੱਚ ਉਹਨਾਂ ਨੇ ਕਿਹਾ ਸੀ ਉਹਨਾਂ ਨੂੰ ਸਾਈਕਲ ਕਰਾਂਗੇ ਅਸੀਂ ਉਹਨਾਂ ਨੂੰ ਬੱਸਾਂ ਦੇਵਾਂਗੇ ਉਹਨਾਂ ਨੂੰ ਜਾਣ ਆਉਣ ਦਾ ਪ੍ਰਬੰਧ ਕਰਾਂਗੇ ਜਿੱਥੇ 30 ਤੋਂ ਬੱਚੇ ਇਹਨਾਂ ਨੇ 30 ਤੋਂ ਘੱਟ ਬੱਚਿਆਂ ਦੇ ਉੱਤੇ ਕਿਹਾ ਵੀ ਉਹਨਾਂ ਨੂੰ ਤੁਸੀਂ ਕੰਪਲੈਕਸ ਸਕੂਲ 'ਚ ਪਾਓ ਸਕੂਲ ਨੂੰ ਅਤੇ ਨਹੀਂ ਤਾਂ ਤੁਹਾਡੇ ਵਾਇਬਲ ਨਹੀਂ ਖਰਚੇ ਇਹ ਤਾਂ ਫੈਕਟ ਹੈ ਪੰਜਾਬ ਦੇ ਵਿੱਚ 800 ਸਕੂਲ ਪਰ 800 ਸਕੂਲਾਂ 'ਚ ਉਦੋਂ ਰੌਲਾ ਹੀ ਪਿਆ ਰੌਲਾ ਹੀ ਪਿਆ ਬਹੁਤ ਵੀ ਤੁਸੀਂ ਬੱਚਿਆਂ ਨੂੰ ਪੜ੍ਹਾਉਣਾ ਹੈ ਨਾ ਕਿ ਤੁਸੀਂ ਬੱਚਿਆਂ ਨੂੰ ਉੱਥੇ ਸੋ ਇਹ ਜਿਹੜੇ ਜਿਹੜੀਆਂ ਕੁਝ ਚੀਜ਼ਾਂ ਇਸ ਤਰੀਕੇ ਨਾਲ ਕਹੀਆਂ ਨੇ ਪਰ ਜਿਹੜਾ ਉਹਨਾਂ ਦਾ ਆਂਗਣਵਾੜੀ ਅਤੇ ਸਕੂਲ ਸਿਸਟਮ ਨੂੰ ਇੰਟੈਗਰੇਟ ਕਿਵੇਂ ਕਰਨਾ ਹੈ ਉਹਦੇ ਵਿੱਚ ਇਹਨਾਂ ਦੀ ਕੋਈ ਥਾਟ ਪ੍ਰੋਸੈਸ ਨਹੀਂ ਕਿਉਂਕਿ ਵੱਖਰੇ ਵੱਖਰੇ ਅਗਲੀ ਗੱਲ ਪੰਜਾਬ 'ਚ ਜਿਹੜਾ ਕੁਛ ਸਕੂਲ ਐਜੂਕੇਸ਼ਨ ਬਾਰੇ ਕਹਿ ਰਹੇ ਨੇ ਉਹ ਪੰਜਾਬ 'ਚ ਜੋ ਕਾਫੀ ਕੁਛ ਆਲਰੇਡੀ ਹੋ ਰਿਹਾ ਇਹ ਹੋਣ ਦੇ ਬਾਵਜੂਦ 8ਵੀਂ ਦੇ ਜਿਹੜੇ ਬੱਚੇ ਨੇ ਪੰਜਾਬ ਦੇ ਆ ਪਿਛਲੇ ਸਾਲ ਦੀ ਜਿਹੜੀ ਰਿਪੋਰਟ ਆ ਉਹਦੇ 'ਚ 52% ਬੱਚਿਆਂ ਨੂੰ ਕਹਿ ਲਓ ਵੀ 732 ਨੂੰ ਜੇ ਅਸੀਂ ਕਹੀਏ 5 ਨਾਲ ਤਕਸੀਮ ਕਰਕੇ ਦਿਖਾਓ ਉਹ ਵੰਡ ਨਹੀਂ ਕਰਨੀ ਆਉਂਦੀ 16% ਨੂੰ ਕਿਤਾਬ ਦੂਜੀ ਦੀ ਨਹੀਂ ਪੜ੍ਹਨੀ ਆਉਂਦੀ ਜੇ ਸਾਡਾ ਫਿਰ ਵੀ ਇਹ ਸਾਰਾ ਕੁਛ ਹੋਣ ਦੇ ਬਾਵਜੂਦ ਵੀ ਅਸੀਂ ਉਹ ਰੈਮੀਡੀਅਲ ਟੀਚਿੰਗ ਵੀ ਕਰੀ ਹੈ ਅਸੀਂ ਕਿਤਾਬਾਂ ਵੀ ਬਣਾਤੀਆਂ ਅਸੀਂ ਜਿਹੋ ਜਿਹੇ ਕਾਰਡ ਵਗੈਰਾ ਕਹਿੰਦੇ ਨੇ ਆਡੋ ਵਿਜੂਅਲ ਏਡਸ ਉਹ ਵੀ ਕਰਤੀਆਂ ਜੇ ਫਿਰ ਵੀ ਨਹੀਂ ਹੋ ਰਿਹਾ ਇਹਦਾ ਮਤਲਬ ਇਹ ਵੱਡੇ ਕੋਈ ਨੁਸਖੇ ਨਹੀਂ ਹੈਗੇ ਕੋਈ ਹੋਰ ਨਾ ਕੋਈ ਗੱਲ ਹੋਊ ਕੋਈ ਹੋਰ ਸੋ ਇਸ ਕਰਕੇ ਇਹਦੀ ਲੋੜ ਹੈ ਸੋਚਣ ਦੀ ਇਹਨੂੰ ਸੀਰੀਅਸਲੀ ਸੋਚਣ ਦੀ ਲੋੜ ਹੈ ਮੈਨੂੰ ਅਜੇ ਵੀ ਲੱਗਦਾ ਕਿ ਵੀ ਇਹ ਪ੍ਰਾਈਵੇਟ ਸਕੂਲਾਂ ਨੂੰ ਬਿਲਕੁਲ ਇੱਕ ਤਾਂ ਦੋ ਤਰ੍ਹਾਂ ਦੇ ਸਕੂਲ ਫਿਰ ਉਹੀ ਲਾਈਨਾਂ ਤਾਂ ਦੋ ਖਿੱਚੀਆਂ ਉੱਤੋਂ ਕਹਿੰਦੇ ਨੇ ਵੀ ਸਾਰੇ ਬਰਾਬਰ ਹੋਣ ਵਿੱਚੋਂ ਵੱਡੀਆਂ ਲਾਈਨਾਂ ਦੋ ਖਿੱਚੀਆਂ ਵੱਡੀਆਂ ਲਾਈਨਾਂ ਖਿੱਚੀਆਂ ਡਾਕਟਰ ਕੁਲਦੀਪ ਪੁਰੀ ਸਾਹਿਬ ਲਾਸਟ ਮਿੰਟ ਤੁਹਾਡੇ ਚਾਹੀਦੇ ਪੁਰੀ ਸਾਹਿਬ ਹਾਂਜੀ ਕੁਛ ਕੁਛ ਇਸ ਨੀਤੀ ਦੇ ਵਿੱਚ ਮੈਂ ਇੱਕ ਵੈਸੇ ਔਖਾ ਸਵਾਲ ਤੁਹਾਨੂੰ ਕਰਨ ਲੱਗਾ ਕਿੰਨੇ ਪਰਸੈਂਟ ਤੁਸੀਂ ਇਸ ਨੀਤੀ ਦੇ ਨਾਲ ਖੜਦੇ ਹੋ ਕਿੰਨੇ ਪਰਸੈਂਟ ਇਸ ਦੇ ਵਿਰੁੱਧ ਖੜਦੇ ਹੋ ਨਹੀਂ ਮੈਂ ਤਾਂ ਇਹਦੇ ਨਾਲ ਨਹੀਂ ਖੜਾ ਹੁੰਦਾ ਬਿਲਕੁਲ ਵੀ 1% ਵੀ ਨਹੀਂ ਖੜਦੇ ਪਏ ਨਹੀਂ ਐਕਚੁਅਲੀ ਜਿਹੜਾ ਇਹ ਸਵਾਲ ਜਿਹੜਾ ਤੁਸੀਂ ਕੀਤਾ ਹੈ ਨਾ ਐਕਚੁਅਲੀ ਇਦਾਂ ਦੇ ਮੈਨੂੰ ਨੰਬਰਾਂ ਵਿੱਚ ਨਾ ਪਾਓ ਹਾਂ ਮੈਥਮੈਟਿਕਲ ਨੰਬਰ ਵਾਲਾ ਮਸਲਾ ਇਹਦੇ ਤੇ ਬਹੁਤ ਸਾਰੇ ਹਾਂ ਬੱਕੀ ਦੇਖਣ ਨੂੰ ਲੱਗਦੇ ਨੇ ਗੱਲ ਇਹ ਉਹੀ ਟ੍ਰੈਪ ਹੈ ਜਿਹੜਾ ਪਾਲਿਸੀ ਸਾਡੇ ਲਈ ਪੈਦਾ ਕਰਦੀ ਹੈ ਤੁਸੀਂ ਉਸ ਟ੍ਰੈਪ ਵਿੱਚ ਨਹੀਂ ਫਸ ਰਹੇ ਬਿਲਕੁਲ ਨਹੀਂ ਕਿ ਵੀ ਤੇਰੇ ਇੰਨੇ ਨੰਬਰ ਤੂੰ ਐਡਾ ਵਧੀਆ ਤੂੰ ਇੰਨੇ ਨੰਬਰ ਨਹੀਂ ਐਕਚੁਅਲੀ ਮੈਨੂੰ ਇਦਾਂ ਲੱਗਦਾ ਕਿ ਜਿਹੜੀ ਸੈਂਟਰਲਾਈਜੇਸ਼ਨ ਹੈ ਉਹ ਪ੍ਰੋਬਲਮੈਟਿਕ ਹੈ ਔਰ ਦੂਜੀ ਗੱਲ ਜਿਹੜੀ ਹੈ ਕਿ ਇਹ ਹਾਇਰ ਐਜੂਕੇਸ਼ਨ ਨੂੰ ਆਟੋਨਮੀ ਦੇਣ ਦੇ ਰਾਗ ਅਲਾਪਦੇ ਨੇ ਹਰ ਆਲਮੋਸਟ ਚੌਥੇ ਪੰਜਵੇਂ ਪੇਜ 'ਤੇ ਕਿ ਅਸੀਂ ਆਟੋਨਮੀ ਦੇਣੀ ਹੈ ਆਟੋਨਮੀ ਦੇਣੀ ਹੈ ਨਾਲ ਇੱਕ ਗੱਲ ਹੋਰ ਕਹਿੰਦੇ ਨੇ ਕਿ ਉਹ ਜਿਹੜੀ ਖੁਦਮੁਖਤਾਰੀ ਹੈ ਉਹਦੇ ਵਿੱਚ ਇਹ ਨਾ ਮੰਨੋ ਕਿ ਜਿਹੜੀ ਸਟੇਟ ਦੀ ਫੰਡਿੰਗ ਹੈ ਉਹ ਘੱਟ ਜਾਏਗੀ ਉਹ ਵੀ ਨਹੀਂ ਘਟੇਗੀ ਆਟੋਨਮੀ ਵੀ ਦੇਣੀ ਹੈ ਯਾਨੀ ਕਿ ਮਾਨਤਾ ਪ੍ਰਾਪਤ ਕਾਲਜ ਨਹੀਂ ਰਹਿਣਗੇ ਨਹੀਂ ਨਹੀਂ ਇਹ ਨਹੀਂ ਮਾਨਤਾ ਪ੍ਰਾਪਤ ਦੀ ਲੋੜ ਹੀ ਨਹੀਂ ਉਹ ਤੇ ਰਹਿਣਗੇ ਆਪਣੀ ਡਿਗਰੀ ਆਪ ਦੇਣਗੇ ਹੁਣ ਮਾਨਤਾ ਪ੍ਰਾਪਤ ਜਿਹੜੇ ਨੇ ਐਫੀਲੀਏਟਿਡ ਕਾਲਜ ਤੇ ਹੋਣੇ ਹੀ ਨਹੀਂ ਨਾ ਹੁਣ ਤਾਂ ਕਾਲਜ ਹੀ ਤਿੰਨ ਤਰ੍ਹਾਂ ਦੇ ਇੱਕੋ ਤਰ੍ਹਾਂ ਦੇ ਹੋ ਜਾਣੇ ਨੇ ਮੈਂ ਇਹ ਕਹਿ ਰਿਹਾ ਕਿ ਇਹ ਜਿਹੜੀ ਆਟੋਨਮੀ ਹੈ ਇਹ ਅਸਲ 'ਚ ਆਟੋਨਮੀ ਉਹਨਾਂ ਇੰਸਟੀਟਿਊਸ਼ਨਸ ਨੂੰ ਨਾ ਮੈਨੇਜਮੈਂਟ ਦੀ ਮਿਲਣੀ ਹੈ ਨਾ ਗਵਰਨੈਂਸ ਦੀ ਜਿਹੜੀ RSA ਹੈ ਰਾਸ਼ਟਰੀ ਸ਼ਿਕਸ਼ਾ ਆਯੋਗ ਉਹਦੇ ਉੱਪਰ ਸਾਰਾ ਕੰਟਰੋਲ ਹੈ ਔਰ ਉਹ ਹੈਵੀਲੀ ਲੋਡਡ ਹੈ ਇਨ ਫੇਵਰ ਆਫ ਐਗਜ਼ੈਕਟਿਵ ਜਿਹੜੀ ਪੋਲੀਟੀਸ਼ੀਅਨ ਨੇ ਪ੍ਰਾਈਮ ਮਿਨਿਸਟਰ ਐਜੂਕੇਸ਼ਨ ਮਿਨਿਸਟਰ ਔਰ ਆਫੀਸ਼ਲਸ ਜਿਹੜੇ ਐਜੂਕੇਸ਼ਨਿਸਟ ਨੇ ਉਹ ਹੈਗੇ ਨੇ ਪਰ ਉਹਨਾਂ ਦਾ ਕੋਈ ਸੇ ਇੰਨਾ ਨਹੀਂ ਹੋਏਗਾ ਠੀਕ ਹੈ ਠੀਕ ਹੈ ਡਾਕਟਰ ਅਰਵਿੰਦ ਮੈਂ ਇਹ ਕਹਿ ਰਿਹਾ ਸੀਗਾ ਕਿ ਇੱਕ ਨਾ ਫਾਈਨ ਬੈਲੈਂਸ ਹੁੰਦਾ ਕਿ ਜਿਹੜੀ ਅਕੈਡਮਿਕ ਬੋਡੀਜ਼ ਨੇ ਸੈਂਟਰ ਲੈਵਲ ਤੱਕ ਉਹਨਾਂ ਨੂੰ ਇੱਕ ਜਿਹੜੀ ਐਗਜ਼ੈਕਟਿਵ ਹੈ ਨਾ ਉਹ ਤੋਂ ਥੋੜ੍ਹੀ ਜਿਹੀ ਆਜ਼ਾਦੀ ਦਿੱਤੀ ਜਾਵੇ ਵੀ ਉਹਨਾਂ ਨੂੰ ਪਤਾ ਹੋਵੇ ਵੀ ਮੈਂ ਆਪਣੇ ਕਿੱਤੇ ਦੇ ਬਾਰੇ ਆਪਣੇ ਫੀਲਡ ਦੇ ਬਾਰੇ ਮੈਂ ਕੀ ਕਹਿਣਾ ਅਤੇ ਉਹ ਜਿਹੜੀ ਗਵਰਨਮੈਂਟ ਆ ਫੈਸਿਲੀਟੇਟ ਕਰੇ ਇੱਥੇ ਗਵਰਨਮੈਂਟ ਆਪ ਹੀ ਬੈਠ ਕੇ ਵੀ ਨਹੀਂ ਇਹ ਵੀ ਫੈਸਲਾ ਮੈਂ ਹੀ ਕਰੂੰਗਾ ਮੈਂ ਹੀ ਕਰੂੰਗੀ ਵੀ ਕੀ ਕਰਨਾ ਤੁਸੀਂ ਕੀ ਨਹੀਂ ਕਰਨਾ ਡਾਕਟਰ ਅਰਵਿੰਦ ਹਾਂਜੀ ਇੱਕ ਉਹ ਤਾਂ ਕਹਿੰਦੇ ਮੈਂ ਸਾਨੂੰ ਟ੍ਰੈਪ 'ਚ ਨਾ ਫਸਾਓ ਨਹੀਂ ਮੈਂ ਕਲਾਸ ਤੁਸੀਂ ਪਰਸੈਂਟੇਜ ਦੱਸ ਨਹੀਂ ਮੈਂ ਪਰਸੈਂਟੇਜ ਨਹੀਂ ਮੈਂ ਸਿਰਫ ਇਹ ਕਹਿਣਾ ਚਾਹਾਂਗਾ ਵੀ ਨੀਤੀ ਆ ਗਈ ਹੈ 33 ਸਾਲ ਬਾਅਦ ਚੰਗੀ ਗੱਲ ਹੈ ਹੁਣ ਇਹਦੇ 'ਤੇ ਖੁੱਲ੍ਹ ਕੇ ਬਹਿਸ ਸਾਰੇ ਦੇਸ਼ 'ਚ ਕਰਾਈ ਜਾਏ 6 ਮਹੀਨੇ ਸਾਲ ਭਾਵੇਂ ਲੱਗ ਜਾਣ ਜੇ 33 ਸਾਲ ਨੀਤੀ ਨਹੀਂ ਆਈ ਜੇ 5 ਸਾਲ ਬਣਾਉਣ 'ਚ ਲੱਗ ਗਿਆ ਤੇ ਇਹਦੇ 'ਤੇ ਚੰਗੀ ਤਰ੍ਹਾਂ ਬਹਿਸ ਕਰੀਏ ਬਿਲਕੁਲ ਕਨਕਰੈਂਟ ਲਿਸਟ 'ਚ ਹੈ ਐਜੂਕੇਸ਼ਨ ਇਹ ਸਿਰਫ ਇਹ ਨਹੀਂ ਵੀ ਕੇਂਦਰ ਸਰਕਾਰ ਨੀਤੀ ਬਣਾ ਦੇਵੇ ਤਾਂ ਉਹਨੂੰ ਸਾਰੇ ਸੂਬੇ ਮੰਨ ਲੈਣਗੇ ਹੁਣ ਇਹਨੂੰ ਸੂਬਿਆਂ 'ਚ ਖੜ ਕੇ ਇੱਥੇ ਚੰਗੀ ਲੰਬੀ ਚੌੜੀ ਬਹਿਸ ਕਰਾਈ ਜਾਵੇ
ਇਹਦੇ 'ਤੇ ਵੱਖਰੇ ਵੱਖਰੇ ਢੰਗ ਨਾਲ ਲੋਕਾਂ ਦੇ ਕਮੈਂਟ ਆਉਣ ਅਤੇ ਫਿਰ ਇਹ ਨਵੀਂ ਨੀਤੀ ਇਹਨੂੰ ਆਧਾਰ ਬਣਾ ਕੇ ਨਵੀਂ ਨੀਤੀ ਬਣਾਈ। ਉਸ ਬਹਿਸ ਦੇ ਵਿੱਚ ਸਿਆਸਤਦਾਨਾਂ ਨੂੰ ਸ਼ਾਮਿਲ ਕਰਨਾ ਚਾਹੀਦਾ, ਕਿਉਂ ਨਹੀਂ ਕਰਨਾ ਚਾਹੀਦਾ? ਸਿਆਸਤਦਾਨ ਵੀ ਸਮਾਜ ਦਾ ਹਿੱਸਾ, ਇੱਥੇ ਵੀ ਸੱਦਾ ਜਾਣਾ ਚਾਹੀਦਾ, ਕਿਉਂ ਨਹੀਂ ਸੱਦਾ ਜਾਣਾ ਚਾਹੀਦਾ? ਤੁਸੀਂ ਆਓਗੇ ਸਿਆਸਤਦਾਨਾਂ ਨਾਲ ਡਿਬੇਟ ਚਾਹੋਗੇ? ਚਲੋ, ਬਹੁਤ ਬਹੁਤ ਸਿਆਸਤਦਾਨ ਕੋਈ ਅਨਟੱਚੇਬਲ ਨਹੀਂ ਹੈ। ਚਲੋ, ਬਹੁਤ ਬਹੁਤ ਧੰਨਵਾਦ ਰਵੀ ਸਿੰਘ ਜੀ ਤੁਹਾਡਾ, ਡਾਕਟਰ ਅਰਵਿੰਦ ਤੁਹਾਡਾ ਬਹੁਤ ਧੰਨਵਾਦ, ਡਾਕਟਰ ਕੁਲਦੀਪ ਪੁਰੀ ਤੁਹਾਡਾ ਬਹੁਤ ਧੰਨਵਾਦ, ਡਾਕਟਰ ਪਿਆਰਾਗਰ ਤੁਹਾਡਾ ਬਹੁਤ ਧੰਨਵਾਦ। ਇਹਨਾਂ ਵਿਦਵਾਨਾਂ ਦੇ ਨਾਲ ਅਸੀਂ ਚਰਚਾ ਕੀਤੀ ਹੈਗੀ ਆ, ਕੋਸ਼ਿਸ਼ ਕੀਤੀ ਅਸੀਂ ਵੀ ਕੁਝ ਸਿੱਖੀਏ ਅਤੇ ਇਸ ਸਿੱਖਿਆ ਦੇ ਨਾਲ ਜੇ ਅਸੀਂ ਕੁਝ ਸਿੱਖ ਕੇ ਅੱਗੇ ਵੱਧ ਸਕਦੇ ਹਾਂ, ਜੇ ਤੁਹਾਨੂੰ ਅਸੀਂ ਕੁਝ ਦੱਸ ਸਕਦੇ ਹੈਗੇ ਹਾਂ, ਸ਼ਾਇਦ ਅਸੀਂ ਬਹੁਤ ਵੱਡਾ ਯੋਗਦਾਨ ਪਾ ਦੇਵਾਂਗੇ ਸਿੱਖਿਆ ਨੀਤੀ ਨੂੰ ਸੁਧਾਰਨ ਦੇ ਲਈ। ਪਰ ਸਵਾਲ ਬੜੇ ਸਾਰੇ ਹੈਗੇ ਆ, ਇਹ ਸਿੱਖਿਆ ਨੀਤੀ ਨੂੰ ਸੁਧਾਰਨ ਦੇ ਵਿਚਾਲੇ ਸਾਡਾ ਪੋਲੀਟੀਕਲ ਸਿਸਟਮ ਆ, ਜਿਹੜਾ ਸਾਡਾ ਸਿਆਸੀ ਸਿਸਟਮ ਹੈਗਾ, ਉਹ ਬਹੁਤ ਵੱਡਾ ਅੜਿੱਕਾ ਹੈਗਾ। ਜਦੋਂ ਉਹਦੇ ਵੱਖਰੇ ਰੰਗ ਦੀਆਂ ਐਨਕਾਂ ਜਦੋਂ ਇਹ ਸਿੱਖਿਆ ਨੀਤੀ ਨੂੰ ਦੇਖਦੀਆਂ ਹੈਗੀਆਂ, ਫਿਰ ਸਵਾਲ ਉੱਠਣ ਲਾਜ਼ਮੀ ਹੈਗੇ ਆ ਕਿ ਤੁਸੀਂ ਇਸ ਸਿੱਖਿਆ ਨੀਤੀ ਦੇ ਵਿੱਚ ਰਾਜਨੀਤੀ ਤੁਹਾਨੂੰ ਦੇਖਦੇ ਪਏ ਹੈਗੇ। ਜੇ ਰਾਜਨੀਤੀ ਦੇਖਦੇ ਪਏ ਹੈਗੇ ਆ ਤਾਂ ਸਾਰੇ ਕਹਿੰਦੇ ਆ ਤੁਸੀਂ ਆਪਣੇ ਚਸ਼ਮੇ ਬਦਲੋ, ਪਰ ਮੈਂ ਇੱਥੇ ਇਸ ਮੰਚ 'ਤੇ ਜ਼ਰੂਰ ਕਹੂੰਗਾ, ਰਾਜਨੀਤੀ ਨੂੰ ਆਪਣੇ ਚਸ਼ਮੇ ਬਦਲਣੇ ਚਾਹੀਦੇ ਆ, ਸਿੱਖਿਆ ਨੂੰ ਕਾਰੋਬਾਰ ਦਾ ਜ਼ਰੀਆ ਨਹੀਂ ਬਣਾਉਣਾ ਚਾਹੀਦਾ। ਜਦੋਂ ਤੱਕ ਤੁਸੀਂ ਇਸ ਨੂੰ ਕਾਰੋਬਾਰ ਸਮਝੋ ਕਿ ਸਿੱਖਿਆ ਦੇ ਵਿੱਚ ਅਸੀਂ ਪਛੜਦੇ ਰਹਾਂਗੇ, ਭਵਿੱਖ ਆ ਸਾਡਾ ਮੁਲਕ ਦਾ ਉਹ ਸਾਨੂੰ ਕੋਈ ਰੁਸ਼ਨਾਇਆ ਹੋਇਆ ਨਹੀਂ ਦਿਖੇਗਾ। ਜੇ ਦੀਵੇ ਜਗਾਉਣੇ ਆ ਸਿੱਖਿਆ ਦੇ ਤਾਂ ਜਿਹੜੀ ਜੋਤ ਹੈਗੀ ਹੈ ਉਹ ਅਧਿਆਪਕਾਂ ਦੇ ਹਿੱਸੇ ਦੇ ਦਿਓ, ਨਾ ਕਿ ਤੁਸੀਂ ਉੱਥੇ ਬੈਠੇ ਆਰਡਰ ਚਾੜੀ ਜਾਓ ਅਤੇ ਜਿਹੜੀ ਜੋਤ ਹੈ ਫਿਰ ਮੱਠੀ ਹੁੰਦੀ ਜਾਊਗੀ, ਤੇਲ ਮੁੱਕਦਾ ਜਾਊਗਾ। ਬਹੁਤ ਧੰਨਵਾਦ।